वो शख्स जिथे म्यूजिक इंडस्ट्री दे विच बहुत वड्डा नाम कमाया, उत्थे राजनीति दे विच भी लोकां दी सेवा निभा रहे नेता। जिस अहम शख्सियत दी गल कर रही हां, उहनां दा नाम है मुहम्मद सदीक। इस वड्डे मुकाम ते पहुंचण तों पहलां तुहाडी लाइफ किवें सीगी? देखो, मैं बहुत गरीब घर दा बच्चा सीगा। मैं मेरी पढ़ाई भी पूरी नहीं हो सकी, सिर्फ इस करके क्योंकि घर दे विच कोई आमदन नहीं सी। मेरे फादर साहब कोई इन्ने ज़्यादा कोई कारोबारी नहीं सीगे। ऐसे लोग म्यूजिक इंडस्ट्री ਦੇ ਵਿੱਚ ਕੰਮ ਕਰਨਾ ਔਖਾ ਲੱਗਿਆ ਕਿ ਸਿਆਸਤ ਦੇ ਵਿੱਚ ਕੰਮ ਕਰਨਾ, ਕਿਹੜੀ ਚੀਜ਼ ਔਖੀ ਆ? ਨਹੀਂ, ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਕੰਮ ਤਾਂ ਦੁਨੀਆ 'ਚ ਸਾਰੇ ਹੀ ਔਖੇ ਹੁੰਦੇ ਨੇ, ਪਰ ਜੇ ਕਰਨ ਦਾ ਇਰਾਦਾ ਹੋਵੇ ਕੋਈ ਕੰਮ ਔਖਾ ਨਹੀਂ ਹੈ। ਤੇ ਜਦੋਂ ਵੀ ਜਾਂਦੇ ਆ ਤਾਂ ਹੁੰਦਾ ਬਾਹਰ ਇੰਨੀ ਜ਼ਿਆਦਾ ਸਿਕਿਉਰਿਟੀ ਖੜੀ ਹੁੰਦੀ ਆ, ਮਤਲਬ ਅੱਜ ਵੀ ਤੁਸੀਂ ਬਿਲਕੁਲ ਸਾਦੇ ਢੰਗ ਦੇ ਨਾਲ ਤੁਸੀਂ ਆਪਣਾ ਜੀਵਨ ਜੀ ਰਹੇ ਹੋ, ਕਿਉਂਕਿ ਹੁਣ ਵੀ ਆਏ ਪਤਾ ਨਹੀਂ ਲੱਗ ਰਿਹਾ ਸੀ ਕਿ ਅਸੀਂ ਇੱਕ MP ਦੇ ਘਰ ਜਾ ਰਹੇ ਹਾਂ। ਇਹ ਜ਼ਰੂਰੀ ਹੁੰਦਾ ਵੀ ਪਤਾ ਲੱਗੇ ਵੀ ਕਿਹਦੇ ਘਰ ਜਾ ਰਹੇ ਹਾਂ। ਜਿੱਤ ਕੇ ਬੰਦੇ ਨੂੰ ਇੰਨਾ ਵੀ ਖੁਸ਼ ਨਹੀਂ ਹੋਣਾ ਚਾਹੀਦਾ ਵੀ ਲਓ ਜੀ ਮੈਂ ਤਾਂ ਮੱਲ ਮਾਰ ਲਈਏ, ਮੈਂ ਤਾਂ ਇਹ ਕਰ ਰਿਹਾ। ਔਰ ਹਾਰ ਕੇ ਉਦਾਸ ਨਹੀਂ ਹੋਣਾ ਚਾਹੀਦਾ ਕਿਉਂਕਿ ਤੁਹਾਡਾ ਇਹ ਪਹਿਲਾ ਫੈਸਲਾ ਹੈਗਾ ਵੀ ਮੈਂ ਲੜਨ ਚੱਲਿਆ। ਤੁਸੀਂ ਘਰੇ ਚਲੇ ਗਏ ਸੀ ਜਿੱਤਣ ਤੋਂ ਬਾਅਦ ਸਿੱਧਾ? ਹਾਂ, ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ, ਮੈਂ ਇੰਨਾ ਅਣਜਾਣ ਸੀ ਵੀ ਮੇਰੀ ਪਾਰਟੀ ਦੇ ਸਾਰੇ ਹੀ ਬੰਦੇ ਜਿੱਤ ਕੇ ਉਹ ਸਾਡੇ ਪ੍ਰਧਾਨ ਜੀ ਨੇ ਸਾਡੇ ਮੁੱਖ ਮੰਤਰੀ ਦੇ ਕਰੇ ਗਏ, ਲੇਕਿਨ ਮੈਂ ਆਪਣੇ ਘਰੇ ਆ ਗਿਆ। ਦੂਜੇ ਦਿਨ ਮੈਂ ਹਰਿਮੰਦਰ ਸਾਹਿਬ ਚਲਾ ਗਿਆ। ਸਦੀਕ ਜੀ, ਤੁਸੀਂ ਬੱਬੂ ਮਾਨ ਤੋਂ ਕੋਈ ਗੀਤ ਕਰਵਾਇਆ ਆਪਣਾ? ਮੈਂ ਕਹਿੰਦਾ ਵੀ ਮੈਂ ਤਾਂ ਨਹੀਂ ਕਰਵਾਇਆ। ਨਹੀਂ ਨਹੀਂ, ਤੁਸੀਂ ਗੀਤ ਕਰਵਾਇਆ ਇਲੈਕਸ਼ਨ ਦਾ? ਮੈਂ ਕਿਹਾ ਬਾਈ ਮੈਂ ਨਹੀਂ ਕਰਵਾਇਆ, ਮੈਨੂੰ ਨਹੀਂ ਪਤਾ। ਉਹ ਕਹਿੰਦੇ ਯੂਟਿਊਬ ਖੋਲ੍ਹ ਕੇ ਦੇਖੋ। ਹੁਣ ਸੱਚੀ ਗੱਲ ਹੈ ਵੀ ਮੈਨੂੰ ਯੂਟਿਊਬ ਖੋਲ੍ਹਣੀ ਨਹੀਂ ਸੀ ਆਉਂਦੀ। ਮੈਂ ਬੱਚਿਆਂ ਨੂੰ ਕਿਹਾ ਮੈਂ ਕਿਹਾ ਖੋਲ੍ਹਦਾ, ਉਹਦੇ 'ਤੇ ਫਿਰ ਬੱਬੂ ਮਾਨ ਦਾ ਉਹ ਗੀਤ ਲਿਖਿਆ ਬੋਲਿਆ ਹੋਇਆ ਸੀਗਾ। ਵੋਟਾਂ ਵਿੱਚ ਖੜ ਗਿਆ ਸਦੀਕ ਵੱਲੀਏ, ਚੱਲ ਵੋਟ ਪਾਉਣ ਲਈ ਭਦੌੜ ਚੱਲੀਏ। ਅਤੇ ਮੈਂ ਸੁਣ ਕੇ ਬੜਾ ਹੈਰਾਨ ਹੋਇਆ, ਇਹ ਬੱਬੂ ਜੀ ਨੇ ਆਪ ਹੀ ਕਰਵਾਤਾ ਸੀ। ਇੱਕ ਵੀਡੀਓ ਤੁਹਾਨੂੰ ਵੀ ਪਤਾ ਹੈ ਉਹ, ਮੇਰੇ ਹਿਸਾਬ ਨਾਲ ਜਦੋਂ ਪੰਜਾਬੀ ਤੁਸੀਂ ਬੋਲੀ ਜਾ ਰਹੇ ਸੀਗੇ ਸੰਸਦ ਦੇ ਵਿੱਚ, ਗੇਰ ਬਦਲਣਾ ਗੇਰ ਬਦਲਣਾ। ਮੈਡਮ ਜੀ, ਮੈਂ ਆਪਸੇ ਸੋਰੀ ਸਰ, ਮੈਨੂੰ ਫਿਰ ਗੇਰ ਬਦਲਣਾ ਪੜੇਗਾ ਹੈ। ਅੱਛਾ, ਉਹ ਜੈਂਟਸ ਸੀਗੇ, ਉਹ ਲੇਡੀ ਸੀਗੀ, ਹਾਂਜੀ। ਅਤੇ ਬੋਲਦੇ ਬੋਲਦੇ ਉੱਥੇ ਮੂਹਰੇ ਨੇ ਰੌਲਾ ਪਾਤਾ ਅਗਲਿਆਂ ਨੇ, ਬਈ ਚੇਅਰ ਬਦਲ ਗਈ ਹੈ, ਚੇਅਰ ਬਦਲ ਗਈ ਹੈ। ਜਦੋਂ ਮੈਂ ਦੇਖਿਆ ਮੈਂ ਕਿਹਾ ਅੱਛਾ, ਹੁਣ ਤਾਂ ਮੈਨੂੰ ਵੀ ਗੇਅਰ ਬਦਲਣਾ ਪਊਗਾ। ਤੁਸੀਂ ਅਖਾੜਾ ਲਗਾਉਂਦੇ ਸੀ, ਗਾਣਾ ਗਾਉਂਦੇ ਸੀ, ਕੋਈ ਇਹੋ ਜਿਹਾ ਕੋਈ ਉੱਠ ਕੇ ਬੋਲ ਦਿੰਦਾ ਹੁੰਦਾ, ਉਹ ਚੀਜ਼ ਹਮੇਸ਼ਾ ਯਾਦ ਰਹਿੰਦੀ ਕਿ ਇੱਕ ਬੰਦਾ ਮੈਨੂੰ ਇਹੋ ਜਿਹਾ ਟੱਕਰਿਆ ਸੀਗਾ? ਇੱਕ ਬਜ਼ੁਰਗ ਕਹਿੰਦਾ, ਕਹਿੰਦਾ ਦੇਖੀ ਬਈ ਗਵੰਤਰੀ, ਆਮ ਤੌਰ 'ਤੇ ਪਿੰਡਾਂ 'ਚ ਗਵੰਤਰੀ ਕਹਿੰਦੇ ਨੇ, ਗਵੰਤਰੀ ਕੁੜੀਆਂ ਬੁੜੀਆਂ ਬੈਠੀਆਂ ਨੇ ਬਲੇਰਿਆਂ 'ਤੇ, ਕੋਈ ਗੰਦਾ ਗੀਤ ਲਗਾ ਦੀ? ਮੈਂ ਕਿਹਾ ਬਜ਼ੁਰਗਾ, ਮੰਜੇ 'ਤੇ ਬੈਠ ਕੇ ਰੋਟੀ ਖਾਂਦੇ, ਜਿੰਨੀਆਂ ਗਾਣਾ ਤੂੰ ਕੁੱਤਿਆਂ ਨੂੰ ਕੱਟੇ ਬੱਚਿਆਂ ਨੂੰ ਕੱਢ ਦਿੰਦਾ, ਆਪਣੀਆਂ ਧੀਆਂ ਨੂੰ ਉਹਦੇ ਸਾਹਮਣੇ, ਇਹੋ ਜਿਹੇ ਗੀਤ ਨਾ ਕਦੇ ਗਾਇਆ ਨਾ ਕਦੇ ਇਹੋ ਜਿਹੇ ਗੀਤ ਕਿਸੇ ਨੇ ਲਿਖਿਆ। ਤੁਹਾਡਾ ਅਤੇ ਭਗਵੰਤ ਮਾਨ CM ਭਗਵੰਤ ਮਾਨ ਦਾ ਰਿਸ਼ਤਾ ਬਹੁਤ ਪੁਰਾਣਾ, ਬਹੁਤ ਗੂੜਾ ਹੈ, ਹੈ ਨਾ? ਅੱਜ ਵੀ ਅਗਰ ਲੁਧਿਆਣੇ ਆਉਂਦੇ ਮੇਰੇ ਸਭ ਨੇ ਤੁਹਾਨੂੰ ਮਿਲ ਕੇ ਜ਼ਰੂਰ ਜਾਂਦੇ, ਤੁਸੀਂ ਮਿਲਦੇ ਜ਼ਰੂਰ? ਪਹਿਲਾਂ ਮੈਨੂੰ ਮਿਲਦੇ ਸੀਗੇ, ਹੁਣ ਮੈਂ ਉਹਨਾਂ ਨੂੰ ਮਿਲਦਾ ਹੁੰਦਾ। ਅੱਛਾ, ਹੁਣ ਮੁੱਖ ਮੰਤਰੀ ਨੇ, ਇਸ ਕਰਕੇ ਹੁਣ ਮੈਂ ਮਿਲਦਾ ਹੁੰਦਾ। ਪਰ ਉਹ ਕਹਿੰਦੇ ਨਾ ਕਿ ਉਹ ਤਾਂ ਤੁਹਾਨੂੰ ਮਾਸਟਰ ਮੰਨਦੇ ਸੀ, ਗੁਰੂ ਮੰਨਦੇ ਸੀਗੇ। ਦੇਖੋ, ਠੀਕ ਹੈ, ਉਹਨਾਂ ਨੇ ਮੇਰੇ ਕੋਲ ਕੰਮ ਕੀਤਾ, ਲੇਕਿਨ ਮੈਂ ਸਮਝਦਾ ਵੀ ਮਿਹਨਤੀ ਬੰਦਾ ਕੋਈ ਵੀ ਹੋਵੇ, ਉਹਦੀ ਪਰਮਾਤਮਾ ਮਦਦ ਕਰਦਾ। ਪਹਿਲਾਂ ਸੁਭਾਵ, ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਤੋਂ ਜਾਣਦੇ ਹੋ ਨਾ, ਪੁਰਾਣੇ ਸਮੇਂ ਤੋਂ, ਪਹਿਲਾਂ ਦਾ ਸੁਭਾਵ ਤੇ CM ਬਣਨ ਤੋਂ ਬਾਅਦ ਕੁਝ ਬਦਲਿਆ? ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਨਾ, ਉਦੋਂ ਉਹਨੂੰ ਸੁਭਾਅ ਬਦਲਣਾ ਪੈਂਦਾ। ਸੁਭਾਅ ਆਪਣੇ ਆਪ ਨਹੀਂ ਬਦਲਦੇ ਹੁੰਦੇ। ਧਰਮ ਭਾਅ ਜੀ ਦੇ ਧਰਮਿੰਦਰ ਦੇ ਭਰਾ ਅਜੀਤ ਹੋਣੀ ਸੀਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਗੱਲ ਇਹ ਆ, ਇੱਕ ਵਰਿੰਦਰ ਜਿਹੜਾ ਫਿਲਮ ਦਾ ਪ੍ਰੋਡਿਊਸਰ ਡਾਇਰੈਕਟਰ ਅਤੇ ਹੀਰੋ ਸੀਗਾ, ਕਹਿੰਦਾ ਸਦੀਕ ਜੀ ਤੁਹਾਡੇ ਮੂੰਹ 'ਤੇ ਤਕਲੀਫ ਨਹੀਂ ਹੈ, ਫਿਲਮ ਜਿਹੜੀ ਚੱਲੀ ਹੈ ਨਾ 40% ਸਾਡੇ ਮਿਹਨਤ ਨਾਲ ਚੱਲੀ ਆ, 60% ਤੁਹਾਡੇ ਗੀਤ 'ਤੇ ਚੱਲੀ ਆ। ਲੁਧਿਆਣਾ ਟਾਈਮ ਸਿੱਖ ਲਓ ਤੁਸੀਂ ਅਤੇ ਮੈਂ ਹਾਂ ਹਰਸ਼ ਕੌਰ। ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ ਕਲਾਕਾਰ ਨੂੰ ਅਜਿਹੇ ਮੁਕਾਮ 'ਤੇ ਪਹੁੰਚਣਾ ਜਿੱਥੇ ਪਹਿਲੀ ਪੀੜ੍ਹੀ, ਦੂਜੀ ਪੀੜ੍ਹੀ, ਤੀਜੀ ਪੀੜ੍ਹੀ ਇੱਕ ਅਜਿਹੇ ਕਲਾਕਾਰ ਨੂੰ ਪਸੰਦ ਕਰੇ, ਪਿਆਰ ਦੇਵੇ, ਅਤੇ ਉੱਥੇ ਜਿਸ ਸ਼ਖਸ ਦੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਉਹ ਸ਼ਖਸ ਜਿੱਥੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਉੱਥੇ ਰਾਜਨੀਤੀ ਦੇ ਵਿੱਚ ਵੀ ਲੋਕਾਂ ਦੀ ਸੇਵਾ ਨਿਭਾ ਰਹੇ ਨੇਤਾ। ਜਿਸ ਅਹਿਮ ਸ਼ਖਸੀਅਤ ਦੀ ਗੱਲ ਕਰ ਰਹੀ ਹਾਂ, ਉਹਨਾਂ ਦਾ ਨਾਮ ਹੈ ਮੁਹੰਮਦ ਸਦੀਕ, ਜੋ ਤੁਸੀਂ ਸਾਰੇ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਅੱਜ ਉਹਨਾਂ ਦੇ ਘਰ ਪਹੁੰਚੇ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਵਧੀਆ, ਠੀਕ। ਧੰਨਵਾਦ, ਤੁਸੀਂ ਮੈਨੂੰ ਲੁਧਿਆਣਾ ਟਾਈਮਸ ਦੇ ਦਰਸ਼ਕਾਂ ਦੇ ਮੂਹਰੇ ਹਾਜ਼ਰ ਹੋਣ ਦਾ ਮੌਕਾ ਦਿੱਤਾ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।
ਮਤਲਬ ਤੁਹਾਨੂੰ ਵੈਸੇ ਥੋੜ੍ਹਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਟਾਈਮ ਤੋਂ ਸਾਨੂੰ ਸਮੇਂ ਦਿੱਤਾ। ਨਹੀਂ ਐਸਾ ਕੋਈ ਗੱਲ ਨਹੀਂ ਹੈ, ਟਾਈਮ ਇਹ ਮੈਂ ਸਮਝਦਾ ਵੀ ਟਾਈਮ ਦੀ ਬਹੁਤ ਬੜੀ ਕੀਮਤ ਹੁੰਦੀ ਹੈ, ਲੇਕਿਨ ਕਈ ਵਾਰੀ ਅਸੀਂ ਗੱਲ ਨੂੰ ਟਾਲਣ ਵਾਸਤੇ ਵੀ ਕਹਿੰਦੇ ਯਾਰ ਬੜਾ ਕੀਮਤੀ ਟਾਈਮ ਹੈ, ਹਾਲਾਂਕਿ ਇੰਨੀ ਕੀਮਤ ਹੁੰਦੀ ਨਹੀਂ ਹੈ ਜਦੋਂ ਜਿੰਨੀ ਅਸੀਂ ਉਹਦੀ ਗਿਣ ਲੈਂਦੇ ਹਾਂ। ਅਤੇ ਇਹ ਰੂਟੀਨ ਬਣੀ ਹੋਈ ਹੈ ਵੀ ਬੜਾ ਕੀਮਤੀ ਟਾਈਮ 'ਚੋਂ ਬਹੁਤ ਟਾਈਮ ਉਹੀ ਹੈ ਜਿਹੜਾ ਲੇਖੇ ਲੱਗ ਜਾਵੇ। ਮਿਸਾਲ ਦੇ ਤੌਰ 'ਤੇ ਕਿਸੇ ਸੇਵਾ ਕਰਦੇ ਹੋ, ਉਹ ਟਾਈਮ ਲੱਗ ਜਾਵੇ, ਬੜੀ ਅੱਛੀ ਗੱਲ ਹੈ। ਕਿਸੇ ਨਾਲ ਗੱਲਬਾਤ ਕਰਦੇ ਹੋ, ਕੋਈ ਉਸਾਰੂ ਪ੍ਰੋਗਰਾਮ ਬਣਾ ਰਹੇ ਹੋ, ਜੇ ਅਸੀਂ ਉਹਨੂੰ ਵੀ ਇਹ ਕਹਿ ਦਈਏ ਨਾ ਬਈ ਬੜਾ ਕੀਮਤੀ ਟਾਈਮ ਸੀਗਾ ਯਾਰ, ਇੱਕ ਪਲੈਨਿੰਗ ਕਰ ਰਹੇ ਸੀਗੇ, ਬੜਾ ਕੀਮਤੀ ਬਈ ਜਦੋਂ ਤੁਸੀਂ ਪਲੈਨਿੰਗ ਕਰ ਰਹੇ ਹੋ ਪਲੈਨਿੰਗ ਵਾਸਤੇ ਟਾਈਮ ਹੈ। ਤਾਂ ਮੈਂ ਸਮਝਦਾ ਕਈ ਵਾਰੀ ਕਿਸੇ ਲਫਜ਼ ਦੀ ਇੱਜ਼ਤ ਵਧਾਉਣ ਵਾਸਤੇ ਤੁਹਾਡਾ ਬੜਾ ਕੀਮਤੀ ਟਾਈਮ ਅਸੀਂ ਬਰਬਾਦ ਕਰ ਦਿੱਤਾ, ਐਸਾ ਚੱਲ ਜਾਂਦਾ। ਚਲੋ ਜਦੋਂ ਅਸੀਂ ਆਏ, ਜਦੋਂ ਵੀ ਐਮ ਪੀ ਦੇ ਘਰ ਜਾਂਦੇ ਹਾਂ, ਕਿਉਂਕਿ ਬਹੁਤਾਂ ਦੀ ਇੰਟਰਵਿਊ ਲਿੱਤੀ, ਅਤੇ ਜਦੋਂ ਵੀ ਜਾਂਦੇ ਹਾਂ ਤਾਂ ਹੁੰਦਾ ਬਾਹਰ ਇੰਨੀ ਜ਼ਿਆਦਾ ਸਿਕਿਉਰਿਟੀ ਖੜ੍ਹੀ ਹੁੰਦੀ ਆ। ਮਤਲਬ ਅੱਜ ਵੀ ਤੁਸੀਂ ਬਿਲਕੁਲ ਸਾਦੇ ਢੰਗ ਦੇ ਨਾਲ ਤੁਸੀਂ ਆਪਣਾ ਜੀਵਨ ਜੀ ਰਹੇ ਹੋ, ਕਿਉਂਕਿ ਹੁਣ ਵੀ ਆਏ ਪਤਾ ਨਹੀਂ ਲੱਗ ਰਿਹਾ ਸੀ ਕਿ ਅਸੀਂ ਇੱਕ ਐਮ ਪੀ ਦੇ ਘਰ ਜਾ ਰਹੇ ਹਾਂ। ਇਹ ਜ਼ਰੂਰੀ ਹੁੰਦਾ ਵੀ ਪਤਾ ਲੱਗੇ ਵੀ ਕਿਹਦੇ ਘਰ ਜਾ ਰਹੇ ਹਾਂ। ਦੇਖੋ ਨਹੀਂ ਠੀਕ ਹੈ, ਮੈਂ ਸਿਕਿਉਰਿਟੀ ਹੈ ਮੇਰੇ ਕੋਲ, ਕੋਈ ਗੱਲ ਨਹੀਂ ਹੈ, ਲੇਕਿਨ ਇੰਨੀ ਵੀ ਨਹੀਂ ਹੈ। ਕਈ ਵਾਰੀ ਕੁਛ ਜ਼ਿਆਦਾ ਵੀ ਹੁੰਦਾ ਹੈਗਾ, ਲੇਕਿਨ ਮੈਂ ਉਹਨਾਂ ਕੀ ਮਤਲਬ ਜਿਹਦੇ ਨਾਲ ਸਰ ਜਾਵੇ ਗੱਲ ਪੂਰੇ ਜੇ ਘਰ ਦੀ ਵੀ ਕੀਤੀ ਜਾਵੇ। ਇੱਕ ਇਹ ਵੀ ਗੱਲ ਕਹਿਣਾ ਚਾਹੂੰਗੀ, ਲੋਕ ਵੀ ਕਹਿੰਦੇ ਨੇ ਕਿ ਤੁਸੀਂ ਹਮੇਸ਼ਾ ਤੋਂ ਬਿਲਕੁਲ ਸਾਦੇ ਜੀਵਨ, ਮਤਲਬ ਅਗਰ ਲੋਕਾਂ ਨੂੰ ਮਿਲਦੇ ਵੀ ਰਹੇ ਹੋ ਬਿਲਕੁਲ ਆਏ ਨਹੀਂ ਕਰਦੇ ਕਿ ਮੈਂ ਬਹੁਤ ਵੱਡਾ ਇਨਸਾਨ ਹੈ। ਅਤੇ ਇਹ 'ਚ ਵੀ ਗੱਲ ਕਿਉਂਕਿ ਤੁਹਾਡੇ ਕੋਲ ਗੱਡੀ ਵੀ ਵੈਸੇ ਉਹ ਕਿਹੜੀ ਆ? ਗੱਡੀ ਮੇਰੇ ਕੋਲ ਸਰਕਾਰੀ ਗੱਡੀ ਹੈ, ਸਰਕਾਰੀ ਗੱਡੀ ਹੈ ਆਪਦੀ? ਨਹੀਂ ਆਪਦੀ ਵੀ ਹੈਗੀ ਹੈ, ਲੇਕਿਨ ਹਾਂ ਉਹ ਸਰਕਾਰੀ ਗੱਡੀ ਮੈਨੂੰ ਮਿਲੀ ਹੋਈ ਹੈ, ਐਸੀ ਗੱਲ ਨਹੀਂ ਹੈ। ਆਪਦੀ ਗੱਡੀ ਵੀ ਮੇਰੇ ਕੋਲ ਹੈਗੀ ਹੈ, ਇਨੋਵਾ ਮੇਰਾ ਖਿਆਲ ਹੈਗੀ ਹੈ, 5-6 ਸਾਲ ਹੋ ਗਏ ਮੇਰੇ ਕੋਲ ਗੱਡੀ ਹੈਗੀ ਹੈ, ਇਨੋਵਾ ਗੱਡੀ ਹੈ ਤੁਹਾਡੇ ਕੋਲ? ਹਾਂਜੀ। ਮਤਲਬ ਉਹ ਨਹੀਂ ਗੱਡੀ, ਲਗਜ਼ਰੀ ਗੱਡੀ ਮਰਸਡੀਜ਼ ਵਗੈਰਾ ਇਹ ਨਹੀਂ ਹੈ ਰੱਖੀਆਂ ਹੈ? ਤੁਸੀਂ ਬਹੁਤ ਔਖੇ ਸਵਾਲ ਕਰ ਰਹੇ ਹੋ। ਨਹੀਂ ਪਤਾ ਕੀ ਗੱਲ ਹੈ ਕਿ ਇੱਕ ਛੋਟੀ ਜਿਹੀ ਕਹਾਣੀ ਹੈ। ਉਦੋਂ ਬੰਦੇ ਉਹਨਾਂ ਨੇ ਰੇਲ 'ਤੇ ਚੜ੍ਹਨਾ ਸੀਗਾ ਅਤੇ ਇੱਕ ਨੱਠ ਲਿਆ, ਇੱਕ ਬੜੇ ਆਰਾਮ ਨਾਲ ਜਾ ਰਿਹਾ ਸੀਗਾ। ਹਾਂਜੀ ਚੜ੍ਹ ਦੋਨੋਂ ਹੀ ਗਏ, ਉਹ ਮੂਹਰੇ ਡੱਬੇ 'ਚ ਬੈਠ ਗਿਆ, ਉਹ ਪਿੱਛੇ ਜਦੋਂ ਤੁਰਨ ਲੱਗੀ ਉਦੋਂ ਚੜ੍ਹ ਗਿਆ। ਜਾ ਕੇ ਜਦੋਂ ਜਿੱਥੇ ਸਟੇਸ਼ਨ 'ਤੇ ਉਤਰਨਾ ਸੀ, ਜਦੋਂ ਉਤਰੇ ਅਤੇ ਉਹ ਜਿਹੜੇ ਮੂਹਰੇ ਡੱਬੇ ਵਾਲਾ ਸੀਗਾ ਉਹ ਪਿਛਲੇ ਡੱਬੇ ਵਾਲੇ ਨੂੰ ਗੁੱਸੇ ਹੋਣ ਲੱਗ ਗਿਆ, ਤੂੰ ਚੰਗਾ ਆਦਮੀ ਹੈ ਯਾਰ, ਬੜਾ ਆਲਸੀ ਹੈ, ਹੈਂ ਅਤੇ ਤੂੰ ਤੁਰਿਆ ਨਹੀਂ ਜਾਂਦਾ ਹੈਗਾ। ਅਤੇ ਉਹ ਕਹਿੰਦਾ ਗੱਲ ਕੀ ਹੋਈ ਹੈ? ਗੱਲ ਕੀ ਹੈ? ਮੈਂ ਮੂਹਰ ਲੇਟ ਵਿੱਚ ਬਣ ਗਿਆ ਤੂੰ। ਉਹ ਕਹਿੰਦਾ ਪਹੁੰਚਣਾ ਤਾਂ ਇੱਥੇ ਹੀ ਸੀ ਨਾ, ਪਹੁੰਚ ਗਏ ਆ। ਮੂਹਰਲੇ ਔਰ ਪਿਛਲੇ ਡੱਬੇ ਦਾ ਕੀ ਮਤਲਬ ਹੈ? ਜਿਹੜੀ ਗੱਡੀ ਮੈਂ ਬੈਠਦਾ ਉਹ ਵੀ ਮੈਨੂੰ ਉੱਥੇ ਪਹੁੰਚਾਉਂਦੀ ਹੈ ਜਿਸ ਦੀ ਜਾਂਦੀ। ਬਹੁਤ ਹੀ ਸੋਹਣੀ ਗੱਲ ਕੀਤੀ ਆ, ਅਤੇ ਉਹੀ ਨਾ ਤੁਹਾਡੀ ਗੱਲਾਂ ਬਹੁਤ ਲੋਕਾਂ ਨੂੰ ਪਸੰਦ ਹੈ। ਪਰ ਸਰ ਜਾਣਨਾ ਚਾਹਵਾਂਗੇ ਸਦੀਕ ਸਰ ਕਿ ਇਸ ਵੱਡੇ ਮੁਕਾਮ 'ਤੇ ਪਹੁੰਚਣ ਤੋਂ ਪਹਿਲਾਂ ਤੁਹਾਡੀ ਲਾਈਫ ਕਿਵੇਂ ਸੀਗੀ? ਦੇਖੋ ਮੈਂ ਬਹੁਤ ਗਰੀਬ ਘਰ ਦਾ ਬੱਚਾ ਸੀਗਾ, ਮੈਂ ਮੇਰੀ ਪੜ੍ਹਾਈ ਵੀ ਪੂਰੀ ਨਹੀਂ ਹੋ ਸਕੀ ਸਿਰਫ ਇਸ ਕਰਕੇ ਕਿਉਂਕਿ ਘਰ ਦੇ ਵਿੱਚ ਕੋਈ ਆਮਦਨ ਨਹੀਂ ਸੀ। ਮੇਰੇ ਫਾਦਰ ਸਾਹਿਬ ਕੋਈ ਇੰਨੇ ਜ਼ਿਆਦਾ ਕੋਈ ਕਾਰੋਬਾਰੀ ਨਹੀਂ ਸੀਗੇ, ਅਸੀਂ ਲੋਕ ਹਾਂਜੀ ਗਰੀਬ ਲੋਕ ਸੀਗੇ। ਅਤੇ ਮੈਂ ਮੇਰਾ ਖਿਆਲ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਨਾ ਫਿਰ ਮੈਂ ਇੱਕ ਨਾਟਕ ਮੰਡਲੀ 'ਚ ਭਰਤੀ ਹੋ ਗਿਆ 15 ਰੁਪਏ ਮਹੀਨੇ 'ਤੇ। ਉੱਥੇ ਫਿਰ ਮੈਨੂੰ ਨਾਟਕ ਕਰਨਾ ਪਿਆ, ਗੀਤ ਗਾਉਣੇ ਪਏ। ਫਿਰ ਮੈਂ ਆਪਣੇ ਜੀਵਨ ਦੇ ਵਿੱਚ ਇੱਕ ਉਸਤਾਦ ਜੀ ਧਾਰ ਲਏ, ਖਾਨ ਸਾਹਿਬ ਬਾਕਰ ਹੁਸੈਨ, ਉਹਨਾਂ ਨੇ ਮੈਨੂੰ ਸੰਗੀਤ ਬਾਰੇ ਸਵਰ ਔਰ ਲੈ ਬਾਰੇ ਦੱਸਿਆ। ਤੋ ਮੈਂ ਮੇਰਾ ਕੰਮ ਅੱਗੇ ਵੱਧ ਗਿਆ, ਫਿਰ ਮੈਂ ਵਾਇਲਨ ਵਜਾਉਣ ਲੱਗ ਗਿਆ। ਉਹਦੀ ਵੀ ਮੇਰੀ ਅੱਛੀ ਪ੍ਰੈਕਟਿਸ ਸੀਗੀ, ਲੇਕਿਨ ਉਸ ਤੋਂ ਮਗਰੋਂ ਜਦੋਂ ਮੈਂ ਦੇਖਿਆ ਬਈ ਨਹੀਂ ਪੰਜਾਬੀ ਗਾਣਾ ਜਿਹੜਾ ਹੈਗਾ ਇਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ, ਹਾਂਜੀ ਫਿਰ ਮੈਂ ਲੋਕ ਗੀਤਾਂ ਵੱਲ ਆ ਗਿਆ ਔਰ ਲੋਕਾਂ ਦੇ ਸਾਹਮਣੇ ਪੰਜਾਬੀ ਲੋਕ ਗੀਤ ਗਾਉਣ ਲੱਗਿਆ। ਜਦੋਂ ਨਾ ਉਦੋਂ ਫਿਰ ਲੋਕਾਂ ਨੇ ਮੇਰੀ ਬਾਂਹ ਫੜ ਲਈ ਔਰ ਬਹੁਤ ਪਿਆਰ ਕੀਤਾ, ਅੱਜ ਤੱਕ ਕਰ ਰਹੇ ਨੇ ਜੀ। ਤੁਹਾਨੂੰ ਯਾਦ ਹੈ ਕਿ ਪਹਿਲੀ ਵਾਰ ਸਟੇਜ 'ਤੇ ਤੁਸੀਂ ਕਦੋਂ ਗਾਇਆ ਅਤੇ ਕੀ ਪ੍ਰਾਈਜ਼ ਵਗੈਰਾ ਮਿਲਿਆ? ਨਹੀਂ ਉਹ ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਬੱਚਾ ਸੀਗਾ ਛੋਟਾ ਜਿਹਾ, ਜਦੋਂ ਮੈਨੂੰ ਸਕੂਲ ਦੇ ਵਿੱਚ ਹੀ ਨਾ ਸਾਡੇ ਇਹ ਪੈਪਸੂ ਅਤੇ ਪੰਜਾਬ ਅਲੱਹਦਾ ਅਲੱਹਦਾ ਸੀਗੇ। ਪੈਪਸੂ ਦੇ ਮੁੱਖ ਮੰਤਰੀ ਹੁੰਦੇ ਸੀਗੇ ਬਾਬੂ ਬ੍ਰਿਸ਼ਪਾਲ, ਮੈਨੂੰ ਉੱਥੇ ਸਟੇਜ 'ਤੇ ਖੜ੍ਹਾ ਕਰ ਦਿੱਤਾ, ਪੰਚਾਇਤ ਨੇ ਵੀ, ਮੇਰੇ ਟੀਚਰ ਸਾਹਿਬਾਨ ਨੇ ਵੀ। ਅਤੇ ਮੈਂ ਉੱਥੇ ਗੀਤ ਗਾਇਆ ਜੱਗ ਵਾਲਾ ਮੇਲਾ ਯਾਰੋ, ਥੋੜ੍ਹੀ ਦੇਰ ਦਾ ਹੱਸਦਿਆਂ ਰਾਤ ਲੰਘੇ ਪਤਾ ਨਹੀਂ ਸਵੇਰ ਦਾ। ਉਹ ਗੀਤ ਅੱਛਾ ਰਿਹਾ ਕਿਉਂਕਿ ਰਫੀ ਸਾਹਿਬ ਦਾ ਗੀਤ ਸੀਗਾ, ਨਵਾਂ ਨਵਾਂ ਗੀਤ ਸੀ, ਮੈਂ ਗਾ ਦਿੱਤਾ ਅਤੇ ਉਹ ਮੁੱਖ ਮੰਤਰੀ ਜੀ ਨੇ ਮੈਨੂੰ 100 ਰੁਪਇਆ ਇਨਾਮ ਦਿੱਤਾ। ਉਸ 100 ਰੁਪਏ ਨੇ ਜੀ ਹਾਂ ਉਸ 100 ਰੁਪਏ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮੇਰੀ ਮਾਂ ਨੂੰ ਅੱਧੀ ਰਾਤ ਤੱਕ
ਲੇਡੀਜ਼ ਨੇ ਸੌਣ ਨਹੀਂ ਦਿੱਤਾ, ਨਹੀਂ ਬੀਬੀ ਤੇਰਾ ਤਾਂ ਮੁੰਡਾ ਜੰਮਦਾ ਹੀ ਕਮਾਊਗਾ, ਤੇਰਾ ਤਾਂ ਮੁੰਡਾ ਜੰਮਦਾ ਹੀ ਕਮਾਊਗਾ, ਅਤੇ ਲੋਕਾਂ ਨੇ ਮੈਨੂੰ ਮੇਰੇ ਮਾਪਿਆਂ ਨੇ ਮੈਨੂੰ ਇਸ ਕੰਮ 'ਚ ਪਾ ਦਿੱਤਾ। ਕਿਤੇ ਨਾ ਕਿਤੇ ਸੱਚ ਹੋ ਗਈ ਗੱਲਾਂ, ਬਿਲਕੁਲ ਬਿਲਕੁਲ ਸੱਚ ਹੋ ਗਈ। ਸੱਚਾਂ ਤਾਂ ਸੱਚੀਆਂ ਤਾਂ ਕਈ ਹੋ ਜਾਂਦੇ ਆ। ਮੇਰੇ ਬਾਬਾ ਜੀ ਸੀਗੇ, ਉਹ ਆਪਣੇ ਸੰਤਾਂ ਨਾਲ ਰਹਿੰਦੇ ਹੁੰਦੇ ਸੀਗੇ, ਰੇਲੂ ਸਾਹਿਬ ਵਾਲਿਆਂ ਨਾਲ, ਸੰਤ ਭਗਵਾਨ ਸਿੰਘ ਜੀ ਨਾਲ। ਮੇਰੇ ਬਾਬਾ ਜੀ ਮੈਨੂੰ ਜਦੋਂ ਮੈਂ ਮਤਲਬ ਥੋੜ੍ਹਾ ਜਿਹਾ ਹੁਸ਼ਿਆਰ ਹੋਇਆ 12-13 ਸਾਲ ਦਾ, ਉਦੋਂ ਗੱਲਾਂ ਕਰਦੇ ਸੀ, ਮੇਰੇ ਪੁੱਤ ਨੂੰ ਤਾਂ ਡੀਸੀ ਦੇ ਬਰਾਬਰ ਕੁਰਸੀ ਮਿਲੂਗੀ। ਮੈਂ ਅਨਪੜ੍ਹ ਬੰਦਾ, ਕੋਈ ਗੱਲ ਕੋਈ ਬਾਤ ਨਹੀਂ, ਪਰ ਬਜ਼ੁਰਗਾਂ ਦੀ ਗੱਲ ਕਹੀ ਹੋਈ ਉਹ ਮਿਲ ਗਈ। ਇਹ ਤਾਂ ਕਈ ਵਾਰੀ ਦੇਖੋ ਜਿਹੜੇ ਸਾਡੇ ਬਜ਼ੁਰਗ ਨੇ ਨਾ, ਮੈਂ ਸਮਝਦਾ ਬਈ ਸਾਨੂੰ ਇੱਕ ਤਾਂ ਉਹਨਾਂ ਦੀ ਕਦਰ ਵੀ ਕਰਨੀ ਚਾਹੀਦੀ ਹੈ, ਦੂਜੇ ਉਹਨਾਂ ਦਾ ਬੋਲਿਆ ਜ਼ਰੂਰ ਸੱਚ ਹੋ ਜਾਂਦਾ। ਕਿਉਂ ਹੋ ਜਾਂਦਾ? ਵੀ ਉਹ ਸੱਚੇ ਦਿਲੋਂ ਹੀ ਗੱਲ ਕਰਦੇ ਨੇ, ਉਹਨਾਂ ਦੇ ਮਨ 'ਚ ਕੋਈ ਪਾਪ ਨਹੀਂ ਹੁੰਦਾ, ਕੋਈ ਗੱਲ ਨਹੀਂ। ਵੈਸੇ ਤਾਂ ਹਰ ਬੰਦਾ ਆਪਣੇ ਬੱਚੇ ਨੂੰ ਆਸ਼ੀਰਵਾਦ ਹੀ ਦਿੰਦਾ, ਪਰ ਪਤਾ ਨਹੀਂ ਮੈਂ ਮੇਰੇ ਉਹ ਦਾਦਾ ਜੀ, ਮੈਂ ਉਹਨਾਂ ਨੂੰ ਬਾਪੂ ਜੀ ਕਹਿੰਦਾ ਹੁੰਦਾ ਸੀ, ਮੇਰੇ ਫਾਦਰ ਦੇ ਜਿਹੜੇ ਪਿਤਾ, ਮੈਨੂੰ ਨਹੀਂ ਸਮਝ ਆਈ। ਉਹਨਾਂ ਨੇ ਜਦ ਮੈਨੂੰ ਮਿਲਣਾ ਨਾ, ਜੇ ਕਿਸੇ ਨੇ ਕਹਿਣਾ ਉਹ ਬਾਬਾ ਤੂੰ ਇਹਨੂੰ ਸਦੀਕ ਨੂੰ ਬੜਾ ਪਿਆਰ ਕਰਦਾ, ਉਹਨੇ ਕਹਿਣਾ ਇਹਨੂੰ ਇਹਦਾ ਮੇਰਾ ਪੁੱਤ ਡੀਸੀ ਦੇ ਬਰਾਬਰ ਕੁਰਸੀ 'ਤੇ ਬੈਠੂਗਾ। ਮੈਂ ਹੈਰਾਨ ਬੜਾ ਹੁੰਦਾ ਸੀਗਾ, ਪਰ ਮੇਰੀ ਸਾਰੀ ਹੈਰਾਨੀ ਦੂਰ ਹੋ ਗਈ ਵੀ ਆਹ ਯਾਰ ਕਮਾਲ ਹੋ ਗਈ, ਬਜ਼ੁਰਗਾਂ ਨੇ ਐਸਾ ਆਸ਼ੀਰਵਾਦ ਦਿੱਤਾ। ਉਹ ਤਾਂ ਸੱਚੀ ਨਹੀਂ ਲੱਗੀ ਹੋਗੀ, ਉਹ ਤਾਂ ਕਿਵੇਂ ਲੱਗੂਗੀ ਸੱਚੀ, ਇੱਕ ਗਰੀਬ ਕਰਦਾ ਅਨਪੜ੍ਹ ਵਿੱਚ ਐਡੀ ਗੱਲ। ਦੇਖ ਲਓ, ਮੈਂ ਉਹੀ ਗੱਲ ਕਰਦਾ ਵੀ ਬਜ਼ੁਰਗਾਂ ਦਾ ਕਿਹਾ ਮੈਂ ਸਮਝਦਾ ਵੀ ਵਿਰਥਾ ਨਹੀਂ ਜਾਂਦਾ ਹੈਗਾ। ਸੱਚੀ ਗੱਲ ਤਾਂ ਇਹ ਹੈ, ਮੈਂ ਬਜ਼ੁਰਗ ਆਸ਼ੀਰਵਾਦ ਦੇਣ, ਔਰ ਸਾਨੂੰ ਸਾਰਿਆਂ ਨੂੰ ਬੱਚਿਆਂ ਨੂੰ ਚਾਹੀਦਾ ਬਜ਼ੁਰਗਾਂ ਦੀ ਇੱਜ਼ਤ ਕਰੋ, ਉਹਨਾਂ ਦੀ ਕਦਰ ਕਰੋ। ਪਤਾ ਨਹੀਂ ਉਹਨਾਂ ਨੇ ਕਦੋਂ ਤੁਹਾਨੂੰ ਐਸਾ ਆਸ਼ੀਰਵਾਦ ਦੇ ਦੇਣਾ, ਤੁਹਾਡੀਆਂ ਪਾਓ ਬਾਰਾਂ ਹੋ ਜਾਣਗੀਆਂ। ਸਹੀ ਗੱਲ ਹੈ ਜੀ। ਅਤੇ ਜਦੋਂ ਵੀ ਗਰੀਬ ਪਰਿਵਾਰ ਦੇ ਹੁੰਦੇ, ਪਹਿਲਾਂ ਸੁਪਨਾ ਇਹੀ ਹੁੰਦਾ ਕਿ ਅਸੀਂ ਕਮਾਈਏ ਅਤੇ ਆਪਣੇ ਮਾਂ ਬਾਪ ਨੂੰ ਵਧੀਆ ਮਤਲਬ ਲਾਈਫ ਦੇਈਏ ਅੱਗੇ ਜਾ ਕੇ, ਪਰ ਹਮੇਸ਼ਾ ਹੁੰਦਾ ਪੈਸਾ ਕਮਾਈਏ ਪੈਸਾ ਕਮਾਈਏ ਪੈਸਾ ਕਮਾਈਏ। ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਹਰ ਜੀ, ਮੈਂ ਆਪ ਜੀ ਨੂੰ ਸੱਚੀ ਗੱਲ ਦੱਸਦਾ, ਪੈਸਾ ਤਾਂ ਹੁਣ ਵੀ ਮੇਰੇ ਪ੍ਰੋਗਰਾਮ ਵੀ ਲੱਗਦੇ ਨੇ, ਮੈਂ ਕਮਾ ਵੀ ਰਿਹਾ, ਪਰ ਮੈਂ ਕਦੇ ਜ਼ਰੂਰਤ ਤੋਂ ਵੱਧ ਪੈਸਾ ਨਹੀਂ ਨਾ ਚਾਹਿਆ ਨਾ ਮੈਂ ਚਾਹੂੰਗਾ। ਜ਼ਿੰਦਗੀ ਦੇ ਵਿੱਚ ਕਿਸੇ ਦਾ ਕੁਛ ਦੇਣਾ ਨਾ ਹੋਵੇ, ਤੁਹਾਡੇ ਸਿਰ 'ਤੇ ਕਰਜ਼ਾ ਨਾ ਹੋਵੇ, ਹਾਂਜੀ, ਕਿਸੇ ਤੋਂ ਮੰਗਣਾ ਨਾ ਪਵੇ, ਔਰ ਤੁਹਾਡਾ ਕੰਮ ਚੱਲੀ ਜਾਵੇ, ਤਾਂ ਬਹੁਤ ਅੱਛਾ, ਠੀਕ ਹੈ, ਵਧੀਆ, ਫਸਟ ਕਲਾਸ ਹੈ, ਬਹੁਤ ਹੁੰਦਾ। ਜਦੋਂ ਤੁਸੀਂ ਕਿਸੇ ਤੋਂ ਮੰਗਣਾ ਹੀ ਨਹੀਂ ਹੈ, ਮੰਗਣਾ ਹੀ ਪੈਣਾ, ਹੈਂਜੀ, ਔਰ ਕਿਸੇ ਦਾ ਦੇਣਾ ਨਹੀਂ ਹੈ, ਕੋਈ ਦਰ 'ਤੇ ਨਹੀਂ ਆ ਕੇ ਖੜਾ, ਲਿਆਓ ਮੇਰੇ ਪੈਸੇ ਦੇ। ਤਾਂ ਮੈਂ ਸਮਝਦਾ ਇਹੀ ਜੀ ਸਕੂਨ ਭਰੀ ਜ਼ਿੰਦਗੀ ਹੈ, ਬੜੀ ਸ਼ਾਂਤੀ ਭਰੀ ਜ਼ਿੰਦਗੀ ਹੈ। ਜੇ ਕਿਸੇ ਦਾ ਦੇਣਾ ਹੋਊਗਾ ਤਾਂ ਵੀ ਦਿਮਾਗ ਦਾ ਸਟਰੈਸ ਰਹਿੰਦਾ, ਹੈਂਜੀ, ਮੰਗਣ ਜਾਓਗੇ ਮਤਲਬ ਉਹੀ ਮਰਿਆ ਮਰੇ ਸਮੰਗਣ ਜਾਏ, ਹੈਂਜੀ, ਤਾਂ ਵੀ ਬੰਦਾ ਦੁਖੀ ਹੁੰਦਾ। ਤਾਂ ਮੈਨੂੰ ਇੰਨਾ ਕੁ ਕੰਮ ਮੇਰਾ ਮਾਲਕ ਮੇਰਾ ਰੱਬ ਮੈਨੂੰ ਦੇ ਦਿੰਦਾ, ਹੈ ਮੇਰਾ ਬੜਾ ਅੱਛੇ ਗੁਜ਼ਾਰਾ ਚੱਲ ਰਿਹਾ। ਹੁਣ ਜਿਹੜੀ ਲਾਈਫ ਤੁਸੀਂ ਜੀ ਰਹੇ ਹੋ, ਸਟਾਰਟਿੰਗ ਦੇ ਵਿੱਚ ਕਿੰਨਾ ਫਰਕ ਲੱਗ ਰਿਹਾ, ਕਿੰਨਾ ਸਕੂਨ ਮਿਲਦਾ? ਦੇਖੋ, ਮੈਂ ਇੱਕ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹੈ ਵੀ ਮੈਂ ਜ਼ਿੰਦਗੀ ਦੇ ਵਿੱਚ ਪੰਜਾਬੀ ਲੋਕ ਸੰਗੀਤ ਦੇ ਨਾਲ ਜੁੜ ਕੇ ਲੋਕਾਂ ਦਾ ਮਨ ਪਰਚਾਵਾ ਕੀਤਾ, ਉਹਦੇ ਨਾਲ ਆਪਣੇ ਬੱਚੇ ਪਾਲੇ, ਬੜਾ ਅੱਛਾ ਰਿਹਾ। ਬੱਚੇ ਮੇਰੇ ਸਾਰੇ ਗ੍ਰੈਜੂਏਟ, ਮੇਰੀ ਲੜਕੀਆਂ ਲੜਕੀਆਂ ਨੇ ਸਾਰੀਆਂ ਹੀ ਗ੍ਰੈਜੂਏਟ ਨੇ, ਔਰ 3-4 ਕੁੜੀਆਂ ਲੜਕੀਆਂ ਤਾਂ ਮੇਰੀਆਂ ਨਾ ਸਰਕਾਰੀ ਨੌਕਰੀ ਵੀ, ਇੱਕ ਲੜਕੀ ਮੇਰੀ ਪ੍ਰਿੰਸੀਪਲ, ਇੱਕ ਲੜਕੀ ਮੇਰੀ ਐਜੂਕੇਸ਼ਨ ਬੋਰਡ ਦੇ ਵਿੱਚ ਡਿਪਟੀ ਸੁਪਰਡੈਂਟ, ਹਾਂਜੀ, ਇੱਕ ਮੇਰੀ ਟੀਚਰ ਹੁਣ ਲੱਗੀ ਹੋਈ ਹੈ, ਇੱਕ ਮੇਰੀ ਲੜਕੀ ਇੰਗਲੈਂਡ 'ਚ ਹੈ। ਮੇਰਾ ਮਤਲਬ ਹੈ ਮੈਂ ਬੱਚਿਆਂ ਨੂੰ ਪੜ੍ਹਾ ਦਿੱਤਾ, ਮੈਨੂੰ ਕਿਸੇ ਤੋਂ ਮੰਗਣਾ ਨਹੀਂ ਪਿਆ, ਹਾਂਜੀ, ਅਤੇ ਮੈਂ ਸਮਝਦਾ ਬਈ ਉਹ ਬਹੁਤ ਅੱਛੀ ਲਾਈਫ ਹੁੰਦੀ ਹੈ ਜਦੋਂ ਤੁਹਾਨੂੰ ਕਿਸੇ ਤੋਂ ਮੰਗਣਾ ਨਾ ਪਵੇ, ਔਰ ਕਿਸੇ ਦਾ ਉਧਾਰ ਦੇਣਾ ਨਾ ਹੋਵੇ। ਅਤੇ ਤੁਹਾਨੂੰ ਪਤਾ ਤੁਸੀਂ ਇੰਸਟਾਗ੍ਰਾਮ 'ਤੇ ਕਿੰਨੇ ਜ਼ਿਆਦਾ ਫੇਮਸ ਹੋ, ਤੁਹਾਡੀ ਵੀਡੀਓ ਇੰਨੀ ਵਾਇਰਲ ਹੁੰਦੀ ਹੈ, ਦਿਖਾਉਂਦੇ ਨੇ ਬੱਚੇ ਤੁਹਾਨੂੰ? ਨਹੀਂ, ਮੈਂ ਤੁਹਾਨੂੰ ਦੱਸਦਾ ਇੱਕ ਵਾਰੀ ਦੀ ਗੱਲ ਹੈ, ਜਦੋਂ ਮੈਂ ਇਲੈਕਸ਼ਨ 'ਚ ਖੜ੍ਹਾ ਹੋਇਆ, ਮੈਨੂੰ ਅਮਰੀਕਾ ਤੋਂ ਫੋਨ ਆਇਆ, ਸਦੀਕ ਜੀ ਤੁਸੀਂ ਬੱਬੂ ਮਾਨ ਤੋਂ ਕੋਈ ਗੀਤ ਕਰਵਾਇਆ ਆਪਣਾ? ਮੈਂ ਕਿਹਾ ਨਹੀਂ, ਮੈਂ ਤਾਂ ਨਹੀਂ ਕਰਵਾਇਆ। ਨਹੀਂ ਨਹੀਂ, ਤੁਸੀਂ ਕੋਈ ਤੁਸੀਂ ਗੀਤ ਕਰਵਾਇਆ ਇਲੈਕਸ਼ਨ ਦਾ? ਮੈਂ ਕਿਹਾ ਬਾਈ ਮੈਂ ਨਹੀਂ ਕਰਵਾਇਆ, ਮੈਨੂੰ ਨਹੀਂ ਪਤਾ। ਉਹ ਕਹਿੰਦੇ ਯੂਟਿਊਬ ਖੋਲ੍ਹ ਕੇ ਦੇਖੋ। ਹੁਣ ਸੱਚੀ ਗੱਲ ਹੈ ਵੀ ਮੈਨੂੰ ਯੂਟਿਊਬ ਖੋਲ੍ਹਣੀ ਨਹੀਂ ਸੀ ਆਉਂਦੀ, ਮੈਂ ਬੱਚਿਆਂ ਨੂੰ ਕਿਹਾ ਮੈਂ ਕਿਹਾ ਖੋਲ੍ਹ ਤਾ, ਉਹਦੇ 'ਤੇ ਫਿਰ ਬੱਬੂ ਮਾਨ ਦਾ ਉਹ ਗੀਤ ਲਿਖਿਆ ਬੋਲਿਆ ਹੋਇਆ ਸੀਗਾ, ਵੋਟਾਂ ਵਿੱਚ ਖੜ੍ਹ ਗਿਆ ਸਦੀਕ ਬੱਲੀਏ, ਚੱਲ ਵੋਟ ਪਾਉਣ ਲਈ ਭਦੌੜ ਚੱਲੀਏ। ਅਤੇ ਮੈਂ ਸੁਣ ਕੇ ਬੜਾ ਹੈਰਾਨ ਹੋਇਆ, ਇਹ ਬੱਬੂ ਜੀ ਨੇ ਆਪ ਹੀ ਕਰਵਾਤਾ ਸੀ ਅਮਰੀਕਾ 'ਚ ਕਰਵਾਤਾ, ਔਰ ਬੜਾ ਵਾਇਲੈਂਟ ਵੀ ਹੋਇਆ। ਬਲਕਿ ਮੈਂ ਸਮਝਦਾ ਵੀ ਜਿਹੜਾ ਮਹੀਨਾ ਡੇਢ ਮਹੀਨਾ ਮੈਨੂੰ ਭਦੌੜ ਦੇ ਵਿੱਚ ਇਲੈਕਸ਼ਨ ਦੇ ਵਿੱਚ ਲੱਗਿਆ, ਉਹ ਲੋਕਾਂ ਨੇ ਉਹਨੂੰ ਡਾਇਲ ਟੋਨ ਬਣਾ ਲਿਆ, ਉਹ ਗੀਤ ਬੱਬੂ ਜੀ ਦਾ ਇੰਨਾ ਚੰਗਾ ਸੀਗਾ, ਹਾਂਜੀ, ਅਤੇ ਬੜੀ ਸਹਾਇਤਾ ਮੈਨੂੰ ਮਿਲੀ ਉਸ ਗੀਤ ਦੇ ਵਿੱਚ। ਤੋ ਕੀ ਹੁੰਦਾ ਵੀ
ਮੈਨੂੰ ਜ਼ਿਆਦਾ ਆਪਰੇਟ ਨਹੀਂ ਕਰਨਾ ਆਉਂਦਾ, ਮੈਂ ਜਾਂ ਤਾਂ ਸੁਣਨ ਵਾਸਤੇ ਲਿਖ ਰੱਖਿਆ ਹੋਇਆ ਜਾਂ ਕਰਨ ਵਾਸਤੇ ਰੱਖਿਆ ਹੋਇਆ। ਅਤੇ ਭਦੌੜ ਦੀ ਗੱਲ ਕੀਤੀ, ਬਹੁਤ ਵਧੀਆ ਕਿੱਸਾ, ਮੈਂ ਚਾਹੂੰਗੀ ਉਹ ਵੀ ਸੁਣਾਓ ਜੋ ਤੁਸੀਂ ਜਿੱਤੇ ਸੀਗੇ ਇਲੈਕਸ਼ਨ ਦੇ ਵਿੱਚ, ਉਹਦਾ ਵੀ ਬੜਾ ਵਧੀਆ ਕਿੱਸਾ ਮੈਂ ਚਾਹੂੰਗੀ ਤੁਸੀਂ ਦੱਸੋ। ਨਹੀਂ ਦੇਖੋ, ਜ਼ਿੰਦਗੀ 'ਚ ਜਦੋਂ ਤੁਸੀਂ ਅਖਾੜੇ 'ਚ ਜਾਂਦੇ ਹੋ, ਉਹ ਚਾਹੇ ਭਲਵਾਨੀ ਅਖਾੜਾ ਹੋਵੇ, ਹਾਂਜੀ, ਚਾਹੇ ਕੋਈ ਖੇਡਾਂ ਦਾ ਤੁਹਾਡਾ ਕੰਪੀਟੀਸ਼ਨ ਹੋਵੇ, ਚਾਹੇ ਕੋਈ ਕੋਈ ਵੀ ਦੁਨੀਆ 'ਚ ਜਦੋਂ ਕੋਈ ਕੰਪੀਟੀਸ਼ਨ ਹੈ, ਉਸ 'ਚ ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਜਿੱਤਣਾ ਹੁੰਦਾ ਜਾਂ ਹਾਰਨਾ ਹੁੰਦਾ, ਹੈਂਜੀ। ਮੈਂ ਸਮਝਦਾ ਜਿੱਤ ਕੇ ਬੰਦੇ ਨੂੰ ਇੰਨਾ ਵੀ ਖੁਸ਼ ਨਹੀਂ ਹੋਣਾ ਚਾਹੀਦਾ ਵੀ ਲਓ ਜੀ ਮੈਂ ਤਾਂ ਮੱਲ ਮਾਰ ਲਈ, ਮੈਂ ਤਾਂ ਇਹ ਕਰ ਲਿਆ, ਔਰ ਹਾਰ ਕੇ ਉਦਾਸ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਹਾਡਾ ਇਹ ਪਹਿਲਾ ਫੈਸਲਾ ਹੈਗਾ ਵੀ ਮੈਂ ਲੜਨ ਚੱਲਿਆ। ਦੋ ਹੀ ਗੱਲਾਂ ਹੁੰਦੀਆਂ ਨੇ, ਜਿੱਤਿਆ ਹਾਰ, ਜਦੋਂ ਤੁਸੀਂ ਆਪ ਤੁਹਾਨੂੰ ਕੋਈ ਕਹਿੰਦਾ ਨਹੀਂ ਹੈਗਾ ਵੀ ਤੂੰ ਉੱਧਰ ਨੂੰ ਚੱਲ ਬਈ, ਤੁਸੀਂ ਆਪ ਜਾਂਦੇ ਹੋ ਉੱਧਰ ਨੂੰ, ਔਰ ਜੇ ਜਿੱਤ ਜਾਂਦੇ ਹੋ ਫਿਰ ਕੱਛਾਂ ਵਜਾਈ ਜਾਂਦੇ ਹੋ, ਜੇ ਹਾਰਦੇ ਹੋ ਤਾਂ ਰੋਈ ਜਾਂਦੇ ਹੋ, ਐਸਾ ਚਾਹੀਦਾ ਨਹੀਂ ਹੈਗਾ, ਹਾਂਜੀ। ਮੈਂ ਨੋਰਮੈਲਿਟੀ ਜਿਹੜੀ ਹੁੰਦੀ ਹੈ ਨਾ ਲਾਈਫ, ਸਿਆਸਤ ਨਹੀਂ ਪਤਾ ਸੀ ਕਿ ਜਿੱਤਣ ਤੋਂ ਬਾਅਦ ਕੀ ਕਰੀਦਾ ਹੁੰਦਾ। ਨਹੀਂ ਮੈਂ ਤੁਹਾਨੂੰ ਸਾਫ਼ ਗੱਲ ਦੱਸ ਦਿੰਦਾ, ਇੱਕ ਬੰਦਾ ਭੱਜ ਕੇ ਆਇਆ, ਉਹ ਮੇਰੇ ਨਾਲ ਉਹਦੀ ਬੜੀ ਕੋਈ ਟਸਲ ਚੱਲਦੀ ਸੀਗੀ, ਸਭ ਤੋਂ ਪਹਿਲਾਂ ਉਹਨੇ ਮੇਰੇ ਗੱਲ 'ਚ ਹਾਰ ਪਾਤਾ, ਮੈਂ ਕੀ ਕਰੀ ਜਾਂਦਾ ਯਾਰ, ਤੁਸੀਂ ਜਿੱਤ ਗਏ ਹੋ ਜੀ ਅਸੀਂ। ਅੱਛਾ ਮੈਂ ਬੜਾ ਹੈਰਾਨ, ਮੇਰੇ ਬਰਾਬਰ ਨੇ ਜਦੋਂ ਗਿਣਤੀ ਹੋ ਰਹੀ ਸੀਗੀ, ਇੱਕ ਬੋਰਡ ਲੱਗਿਆ ਹੋਇਆ ਸੀਗਾ, ਮੇਰਾ ਮੂੰਹ ਤਾਂ ਇੱਧਰ ਨੂੰ ਸੀ, ਉਹ ਮੇਰੇ ਸਾਥ ਨਾਲ ਦਾ ਉਹ ਵੀ ਕੈਂਡੀਡੇਟ ਸੀਗਾ, ਉਹ ਪੜ੍ਹ ਕੇ ਜਦੋਂ ਅੱਧੀਆਂ ਵੋਟਾਂ ਗਿਣੀਆਂ ਗਈਆਂ ਨਾ, ਮੈਨੂੰ ਕਹਿੰਦਾ ਸਦੀਕ ਜੀ ਹੁਣ ਨਹੀਂ ਤੁਸੀਂ ਹਾਰਦੇ। ਮੈਂ ਕਿਹਾ ਜੀ ਹੋ ਗਿਆ ਐਲਾਨ? ਕਹਿੰਦਾ ਨਹੀਂ ਹਾਲੇ ਹੋਇਆ ਨਹੀਂ ਹੈਗਾ, ਲੇਕਿਨ ਤੁਸੀਂ ਇੰਨਾ ਅੱਗੇ ਚੱਲ ਰਹੇ ਹੋ ਵੀ ਤੁਸੀਂ ਜਿੱਤ ਜਾਓਗੇ। ਮੈਂ ਕਿਹਾ ਚਲੋ ਖੈਰ, ਬੜੀ ਮਿਹਰਬਾਨੀ, ਮੈਂ ਧੰਨਵਾਦ ਤੁਹਾਡਾ। ਇੰਨੀ ਕੀ ਗੱਲ ਹੋਈ ਆ, ਬਾਅਦ ਦੇ ਵਿੱਚ ਮੈਨੂੰ ਐਸ ਡੀ ਐਮ ਸਾਹਿਬ ਨੇ ਕਹਿ ਦਿੱਤਾ ਸਦੀਕ ਜੀ ਤੁਸੀਂ ਜਿੱਤ ਗਏ ਹੋ, ਹਾਂਜੀ ਇੱਥੇ ਦਸਖਤ ਕਰੋ। ਮੈਂ ਦਸਖਤ ਕਰ, ਉਹਨਾਂ ਨੇ ਮੈਨੂੰ ਆਪਣੇ ਸਰਟੀਫਿਕੇਟ ਫੜਾ ਦਿੱਤਾ। ਜਦੋਂ ਮੈਂ ਬਾਹਰ ਆਇਆ ਨਾ, ਉਹ ਬੰਦਾ, ਕਿਉਂਕਿ ਛੇਤੀ ਦੇ ਕੇ ਲੋਕਾਂ ਨੂੰ ਅੰਦਰ ਨਹੀਂ ਸੀ ਆਉਣ ਦਿੰਦੇ, ਲੇਕਿਨ ਉਹ ਬੰਦਾ ਉੱਥੋਂ ਦਾ ਸਿਰ ਕੱਢ ਬੰਦਾ ਸੀਗਾ, ਉਹਨੂੰ ਆਉਣ ਦਿੱਤਾ, ਉਹਨੇ ਭੱਜ ਕੇ ਮੇਰੇ ਹਾਰ ਪਾਤਾ। ਮੈਂ ਕਿਹਾ ਯਾਰ ਆਹ ਕਮਾਲ ਹੈ, ਜਿਹੜੇ ਬੰਦੇ ਨੇ ਮੇਰੀ ਮੁਖਾਲਫਤ ਕੀਤੀ ਉਹੀ ਮੇਰੇ ਹਾਰ ਪਾਉਣ ਆ ਰਹੇ। ਤੁਸੀਂ ਘਰ ਚਲੇ ਗਏ ਸੀ ਜਿੱਤਣ ਤੋਂ ਬਾਅਦ ਸਿੱਧਾ? ਹਾਂ, ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ, ਮੈਂ ਇੰਨਾ ਅਣਜਾਣ ਸੀ ਵੀ ਮੇਰੀ ਪਾਰਟੀ ਦੇ ਸਾਰੇ ਹੀ ਬੰਦੇ ਜਿੱਤ ਕੇ ਉਹ ਸਾਡੇ ਪ੍ਰਧਾਨ ਜੀ ਦੇ, ਸਾਡੇ ਮੁੱਖ ਮੰਤਰੀ ਦੇ ਘਰੇ ਗਏ, ਲੇਕਿਨ ਮੈਂ ਆਪਣੇ ਘਰੇ ਆ ਗਿਆ। ਦੂਜੇ ਦਿਨ ਮੈਂ ਹਰਿਮੰਦਰ ਸਾਹਿਬ ਚਲਾ ਗਿਆ। ਮੈਨੂੰ ਹੁਣ ਬਾਅਦ ਦੇ ਵਿੱਚ ਆਉਂਦਾ ਯਾਰ, ਜਦੋਂ ਸਾਰੇ ਬੰਦੇ ਉੱਥੇ ਗਏ ਸੀ, ਸਾਰੇ MLA ਜੀ, ਤੇਰੀ ਵੀ ਡਿਊਟੀ ਬਣਦੀ ਸੀ ਜਿਹਨਾਂ ਨੇ ਤੈਨੂੰ ਟਿਕਟ ਦਿੱਤੀ, ਹਾਂਜੀ, ਤੂੰ ਜਦੋਂ ਜਿੱਤ ਗਿਆ ਸੀਗਾ, ਹਾਂਜੀ, ਫਿਰ ਤੂੰ ਜਾਂਦਾ ਜਾ ਕੇ ਧੰਨਵਾਦ ਕਰਦਾ, ਔਰ ਉਹਨਾਂ ਨੂੰ ਵੀ ਖੁਸ਼ੀ ਹੁੰਦੀ। ਯਾਨੀ ਮੈਂ ਇਸ ਮਾਮਲੇ 'ਚ ਅਣਜਾਣ ਸੀ। ਅੱਜ ਵੀ ਸਿਆਸਤ ਸਮਝ ਆਈ ਕਿ ਅੱਜ ਵੀ ਨਹੀਂ ਹੈ? ਹਰਸ਼ ਜੀ, ਮੇਰਾ ਬਹੁਤਾ ਖਿਆਲ ਇਹ ਹੁੰਦਾ ਵੀ ਜਿਹੜੇ ਮੇਰੇ ਨੂੰ ਫੰਡਸ ਆਏ ਨੇ ਬਤੌਰ MP, MP ਲੈਂਡ ਫੰਡ ਲਾਉਂਦੇ ਨੇ ਨਾ, ਵੀ ਮੈਂ ਉਹ ਲੋਕਾਂ 'ਚ ਦੇ ਆਵਾਂ, ਉਹ ਮੇਰੀ ਡਿਊਟੀ ਹੈ। ਮੈਂ ਉਹ ਨਹੀਂ ਹੈਗਾ ਅੱਜ ਕੱਲ੍ਹ ਅਖਬਾਰਾਂ 'ਚ ਹੁੰਦਾ ਫਲਾਣੇ ਮੰਤਰੀ ਨੇ ਕਿਸੇ ਨੂੰ ਸੁਗਾਤ ਦਿੱਤੀ, ਸੁਗਾਤ ਘਰੋਂ ਲੈ ਕੇ ਆਇਆ, ਉਹ ਕਾਹਦੀ ਸੁਗਾਤ ਆ ਵੀ ਇਹ? ਮੈਨੂੰ ਸਮਝ ਨਹੀਂ ਆਉਂਦੀ ਵੀ ਲਿਖਿਆ ਕਿਉਂ ਜਾਂਦਾ, ਉਹਨੇ ਉਹਨੂੰ ਸੁਗਾਤ, ਬਈ ਲੋਕਾਂ ਦਾ ਪੈਸਾ, ਲੋਕਾਂ ਦੇ ਪੈਸੇ ਦੀ ਤੁਸੀਂ ਚੀਜ਼ ਦਿੱਤੀ ਹੈ, ਤੁਸੀਂ ਕਾਹਦੀ ਸੁਗਾਤ ਦਿੱਤੀ ਹੈ? ਅੱਜ ਕੱਲ੍ਹ ਤਾਂ ਐਡੇ ਵੱਡੇ ਵੱਡੇ ਲੇਖ ਹੁੰਦੇ ਨੇ, ਸਭ ਤੋਂ ਵੱਡਾ ਲੇਖ ਹੁੰਦਾ ਫਲਾਣੇ ਮੰਤਰੀ ਜੀ ਨੇ ਫਲਾਣੇ ਨੂੰ ਸੁਗਾਤ ਦਿੱਤੀ। ਇਹ ਲਫ਼ਜ਼ ਦਾ ਮੀਨਿੰਗ ਬਦਲ ਕੇ ਨਾ ਜਿਹੜਾ ਲੋਕਾਂ ਨੂੰ ਭਰਮਾਉਣਾ, ਲੋਕਾਂ ਨੂੰ ਭੰਬਲ ਭੂਸੇ 'ਚ ਪਾਉਣਾ, ਮੈਂ ਸਮਝਦਾ ਕਿ ਬਹੁਤ ਹੀ ਵਧੀਆ ਗੱਲ ਹੈ ਨਹੀਂ ਹੈ। ਤੁਸੀਂ ਸੇਵਾਦਾਰ ਹੋ, ਲੋਕਾਂ ਨੇ ਤੁਹਾਨੂੰ ਚੁਣ ਲਿਆ ਸੇਵਾ ਵਾਸਤੇ, ਹੂੰ, ਤੁਸੀਂ ਇਹ ਕਰੋ ਵੀ ਹਾਂ ਬਈ ਅੱਜ ਮੈਂ ਤੁਹਾਡੀ ਸੇਵਾ ਕਰਨ ਆਇਆ, ਆਹ ਤੁਹਾਡੀ ਚੀਜ਼ ਜਿਹੜੀ ਤੁਸੀਂ ਮੇਰੀ ਡਿਊਟੀ ਲਾਈ ਸੀ ਉਹ ਮੈਂ ਤੁਹਾਨੂੰ ਦੇਣਾ ਹੈ, ਬਸ ਇੰਨੀ ਕੀ ਗੱਲ ਹੁੰਦੀ ਹੈ? ਹਾਂਜੀ, ਨਹੀਂ ਜੀ, ਫਲਾਣੇ ਨੇ ਸੁਗਾਤ ਦਿੱਤੀ, ਢਿੱਖੜੇ ਮੰਤਰੀ ਨੇ ਸੁਗਾਤ, ਕਾਹਦੀਆਂ ਸੁਗਾਤਾਂ ਨੇ? ਕੋਈ ਘਰੋਂ ਆਉਂਦੇ ਪਹਿਲਾਂ ਕੁਛ, ਉਹਨੂੰ ਸੁਗਾਤ ਕਿਹਾ ਜਾ ਸਕਦਾ? ਜੋ ਮੈਂ ਸਮਝਦਾ, ਜਿੰਨੀ ਕੁ ਮੇਰੀ ਸੋਚ ਹੈ, ਮੈਂ ਉਹ ਗੱਲ ਕਰ ਰਿਹਾ। ਸੁਗਾਤ ਕਾਹਦੀ ਹੈ ਜੀ? ਇਹ ਸੁਗਾਤ ਹੁੰਦੀ ਜਿਹੜੀ ਤੁਸੀਂ ਘਰੋਂ ਲੈ ਕੇ ਕਿਸੇ ਨੂੰ ਦਿੰਦੇ ਹੋ, ਹਾਂਜੀ, ਆਹ ਮੈਂ ਤੁਹਾਨੂੰ ਸੁਗਾਤ ਦੇ ਰਿਹਾ। ਇਹ ਤਾਂ ਲੋਕਾਂ ਦੀ ਚੀਜ਼ ਹੈ, ਲੋਕਾਂ ਨੂੰ ਤੁਸੀਂ ਦਿੱਤੀ ਹੈ, ਹੈ ਥੱਲੇ ਬਾਬਾ ਐਡਾ ਬੜਾ ਅਫਸਰ ਲਿਖਾ ਦਿੰਦੇ ਹੋ, ਭਾਅ ਜੀ ਸੁਗਾ ਸੁਗਾਤ ਦਿੱਤੀ, ਇਹ ਫਾਲਤੂ ਦੀਆਂ ਗੱਲਾਂ। ਵੀਡੀਓ ਬਹੁਤ ਵਾਇਰਲ ਹੁੰਦੀ ਹੈ, ਬਹੁਤ ਪਿਆਰ ਦਿੰਦੇ ਨੇ ਤੁਹਾਨੂੰ। ਇੱਕ ਵੀਡੀਓ ਤੁਹਾਨੂੰ ਵੀ ਪਤਾ ਹੈ ਉਹ, ਮੇਰੇ ਹਿਸਾਬ ਨਾਲ ਜਦੋਂ ਪੰਜਾਬੀ ਬੋਲੀ ਤੁਸੀਂ ਬੋਲੀ ਜਾ ਰਹੇ ਸੀਗੇ ਸੰਸਦ ਦੇ ਵਿੱਚ, ਗੇੜ ਬਦਲਣਾ ਉਹ ਵੀ ਭੁੱਲਦੇ ਨਹੀਂ ਹੈ, ਮਤਲਬ ਉਹ ਤੁਸੀਂ ਨਹੀਂ? ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਉਹ ਕੀ ਸੀ ਵੀ ਮੈਂ ਬੋਲ ਰਿਹਾ ਸੀਗਾ, ਮੇਰਾ ਕੁਛ ਲਿਖਿਆ ਹੋਇਆ ਸੀਗਾ, ਮੈਂ ਬੋਲ ਰਿਹਾ ਸੀਗਾ, ਉਹ ਸਾਡੇ ਜਿਹੜੇ ਸਪੀਕਰ ਸਾਹਿਬ ਸੀਗੇ ਉਹ ਉੱਠ ਕੇ ਚਲੇ ਗਏ ਅਤੇ ਚੇਅਰਪਰਸਨ ਉੱਥੇ ਆ ਕੇ ਬੈਠ ਗਈ, ਹੈਂਜੀ। ਅੱਛਾ, ਉਹ ਜੈਂਟਸ ਸੀਗੇ, ਉਹ ਲੇਡੀ ਸੀਗੀ, ਹੈਂਜੀ, ਅਤੇ
ਬੋਲਦੇ ਬੋਲਦੇ ਉੱਥੇ ਮੂਹਰਿਆਂ ਨੇ ਰੌਲਾ ਪਾਤਾ ਅਗਲਿਆਂ ਨੇ ਹੂੰ ਬਈ ਚੇਅਰ ਬਦਲ ਗਈ ਹੈ ਚੇਅਰ ਬਦਲ ਗਈ ਹੈ ਜਦੋਂ ਮੈਂ ਦੇਖਿਆ ਮੈਂ ਕਿਹਾ ਅੱਛਾ ਹੁਣ ਤਾਂ ਮੈਨੂੰ ਵੀ ਗੇਅਰ ਬਦਲਣਾ ਪਊਗਾ ਅਤੇ ਪੰਜਾਬੀ ਜਦੋਂ ਬੋਲਣੀ ਹੁੰਦੀ ਹੈ ਲਿਖਤ ਦੇ ਵਿੱਚ ਦੇਣਾ ਪੈਂਦਾ ਪੰਜਾਬੀ ਵੀ ਆਪਣੀ ਹਿੰਦੀ ਵਾਂਗੂ ਹੀ ਹੁੰਦੀ ਹੈ ਹਿੰਦੀ ਵੀ ਪੰਜਾਬੀ ਵੀ ਨਹੀਂ ਕੋਈ ਦੋਨੋਂ ਭਾਸ਼ਾਵਾਂ ਦੇ ਵਿੱਚ ਜੇ ਅਸੀਂ ਦੇਖੀਏ ਬਹੁਤਾ ਫਰਕ ਨਹੀਂ ਹੈ ਲੇਕਿਨ ਕੁਝ ਬੋਲਣ ਵਾਲੇ ਲੋਕ ਫਰਕ ਪਾਉਂਦੇ ਨੇ ਆਪਾਂ ਮਿਕਸ ਵੀ ਕਰ ਦਿੰਦੇ ਹੁੰਦੇ ਵੈਸੇ ਵੀ ਹਾਂ ਇਹ ਵੀ ਹੁੰਦਾ ਕਿਉਂਕਿ ਹਿੰਦੀ ਦੂਰ ਨਹੀਂ ਹੈ ਹੈ ਜੀ ਅਸੀਂ ਆਪ ਆਪਸ ਬੋਲ ਵੀ ਲਈ ਦੀ ਹੈ ਤੁਹਾਡਾ ਅਤੇ ਭਗਵੰਤ ਮਾਨ ਸੀ ਐਮ ਭਗਵੰਤ ਮਾਨ ਦਾ ਰਿਸ਼ਤਾ ਬਹੁਤ ਪੁਰਾਣਾ ਬਹੁਤ ਗੂੜਾ ਹੈ ਹੈ ਨਾ ਅੱਜ ਵੀ ਅਗਰ ਲੁਧਿਆਣਿਆਂ ਦੇ ਮੇਰੇ ਸਭ ਨਾਲ ਤੁਹਾਨੂੰ ਮਿਲ ਕੇ ਜ਼ਰੂਰ ਜਾਂਦੇ ਤੁਸੀਂ ਮਿਲਦੇ ਜ਼ਰੂਰ ਦੇਖੋ ਜੀ ਪਹਿਲਾਂ ਮੈਨੂੰ ਮਿਲਦੇ ਸੀਗੇ ਹੁਣ ਮੈਂ ਉਹਨਾਂ ਨੂੰ ਮਿਲਦਾ ਹੁੰਦਾ ਅੱਛਾ ਹੁਣ ਮੁੱਖ ਮੰਤਰੀ ਨੇ ਇਸ ਕਰਕੇ ਹੁਣ ਮੈਂ ਮਿਲਦਾ ਹੁੰਦਾ ਪਰ ਉਹ ਕਹਿੰਦੇ ਨੇ ਕਿ ਉਹ ਤਾਂ ਤੁਹਾਨੂੰ ਮਾਸਟਰ ਮੰਨਦੇ ਸੀ ਗੁਰੂ ਮੰਨਦੇ ਸੀਗੇ ਦੇਖੋ ਠੀਕ ਹੈ ਉਹਨਾਂ ਨੇ ਮੇਰੇ ਕੋਲ ਕੰਮ ਕੀਤਾ ਲੇਕਿਨ ਮੈਂ ਸਮਝਦਾ ਵੀ ਮਿਹਨਤੀ ਬੰਦਾ ਕੋਈ ਵੀ ਹੋਵੇ ਉਹਦੀ ਪਰਮਾਤਮਾ ਮਦਦ ਕਰਦਾ ਹਿੰਮਤ ਮਰਦਾ ਮਦਦ ਦੇ ਖੁਦਾ ਉਹ ਮਿਹਨਤੀ ਸੀਗਾ ਮੈਂ ਸੱਚੀ ਗੱਲ ਇਹ ਹੈ ਵੀ ਮੈਂ ਐਡਾ ਕਾਇਲ ਹੋ ਗਿਆ ਨਾ ਉਹਦੀ ਹਾਜ਼ਰ ਜਵਾਬੀ ਤੋਂ ਔਰ ਉਹਦੀ ਸਟੇਜ ਦੇ ਉੱਤੇ ਜੋ ਕੁਝ ਕਰਦਾ ਸੀ ਉਹਦੇ ਵਾਸਤੇ ਫਿਰ ਮੈਂ ਆਪਣੇ ਆਪ ਹੀ ਉਹਨਾਂ ਨੂੰ ਕਹਿਤਾ ਮੈਂ ਕਿਹਾ ਮੈਂ ਤੁਹਾਡੀ ਫੀਸ ਨਹੀਂ ਦੇ ਸਕਦਾ ਭਾਈ ਸਾਹਿਬ ਤੁਸੀਂ ਆਪਣਾ ਗਰੁੱਪ ਬਣਾ ਲਓ ਕਿਉਂਕਿ ਮੈਂ ਪੇਂਡੂ ਕਲਾਕਾਰ ਹਾਂ ਮੈਂ ਪਿੰਡਾਂ ਦੇ ਲੋਕਾਂ ਤੋਂ ਥੋੜ੍ਹੇ ਪੈਸੇ ਲੈਣਾ ਜਿਹਦੇ ਨਾਲ ਗੁਜ਼ਾਰਾ ਹੋ ਜਾਵੇ ਅਤੇ ਤੁਸੀਂ ਆਪਣਾ ਗਰੁੱਪ ਬਣਾ ਔਰ ਉਹਨਾਂ ਨੇ ਗਰੁੱਪ ਬਣਾ ਕੇ ਫਿਰ ਫਿਲਮਾਂ 'ਚ ਵੀ ਗਏ ਫਿਰ ਇੱਕ ਜੁਗਨੂੰ ਉਹਨਾਂ ਦਾ ਸੀਰੀਅਲ ਵੀ ਚੱਲਿਆ ਮਤਲਬ ਉਹ ਬਹੁਤ ਜ਼ਿਆਦਾ ਆਪਣਾ ਗਰੁੱਪ ਬਣਾ ਕੇ ਇੱਕ ਤਾਂ ਉਹਨਾਂ ਨੂੰ ਇਹ ਹੋ ਗਿਆ ਵੀ ਹੁਣ ਮੇਰੇ ਸਿਰ 'ਤੇ ਕੋਈ ਬੌਸ ਨਹੀਂ ਹੈ ਜਦੋਂ ਬੰਦਾ ਇੰਡੀਪੈਂਡੈਂਟ ਹੋ ਜਾਂਦਾ ਨਾ ਫਿਰ ਉਹਦਾ ਦਿਮਾਗ ਹੋਰ ਵੀ ਜ਼ਿਆਦਾ ਕੰਮ ਕਰਨ ਲੱਗ ਜਾਂਦਾ ਹੈ ਜੀ ਫਿਰ ਉਹਨਾਂ ਨੇ ਬਹੁਤ ਅੱਛੀਆਂ ਅੱਛੀਆਂ ਕੈਸਟਾਂ ਕੀਤੀਆਂ ਬਹੁਤ ਅੱਛਾ ਅੱਛਾ ਕੰਮ ਕੀਤਾ ਅੱਜ ਪਰਮਾਤਮਾ ਦੀ ਮਿਹਰਬਾਨੀ ਹੈ ਉਹ ਪੰਜਾਬ ਦੇ ਮੁਖੀ ਨੇ ਮੁੱਖ ਮੰਤਰੀ ਨੇ ਅਤੇ ਪਹਿਲਾਂ ਸੁਭਾਵ ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਤੋਂ ਜਾਣਦੇ ਹੋ ਨਾ ਪੁਰਾਣੇ ਸਮੇਂ ਤੋਂ ਪਹਿਲਾਂ ਦਾ ਸੁਭਾਵ ਅਤੇ CM ਬਣਨ ਤੋਂ ਬਾਅਦ ਕੁਛ ਬਦਲਿਆ ਦੇਖੋ ਹਰ ਜੀ ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਨਾ ਉਦੋਂ ਉਹਨੂੰ ਸੁਭਾਅ ਬਦਲਣਾ ਪੈਂਦਾ ਸੁਭਾਅ ਆਪਣੇ ਆਪ ਨਹੀਂ ਬਦਲਦੇ ਹੁੰਦੇ ਸੁਭਾਅ ਬਦਲਣਾ ਪੈਂਦਾ ਹੁੰਦਾ ਵੀ ਯਾਰ ਹੁਣ ਮੇਰੀ ਆਹ ਜ਼ਿੰਮੇਵਾਰੀ ਹੋ ਗਈ ਹੈ ਹੁਣ ਮੈਂ ਸੋਚ ਕੇ ਗੱਲ ਕਰਾਂ ਇਹ ਗੱਲ ਹੁੰਦੀ ਆ ਹਾਂ ਇੰਨੀ ਗੱਲ ਜ਼ਰੂਰ ਹੈ ਵੀ ਜਦੋਂ ਉਹਨਾਂ ਨੇ ਪਬਲਿਕ 'ਚ ਗੱਲ ਕਰਨੀ ਹੁੰਦੀ ਹੈ ਕਿਸੇ ਵੀ ਬੰਦੇ ਨੇ ਜਾਂ ਉਹਨਾਂ ਨੇ ਪ੍ਰੈਸ 'ਚ ਗੱਲ ਕਰਨੀ ਹੁੰਦੀ ਹੈ ਜਾਂ ਉਹਨਾਂ ਨੇ ਕਿਸੇ ਮਤਲਬ ਮੀਟਿੰਗ 'ਚ ਜਾਂ ਸੁਸਾਇਟੀ 'ਚ ਗੱਲ ਕਰੀ ਉਦੋਂ ਫਿਰ ਉਹ ਆਪਣੀ ਕੁਰਸੀ ਦੇ ਮੁਤਾਬਕ ਗੱਲ ਕਰਦੇ ਨੇ ਜਦੋਂ ਉਹਨਾਂ ਨੇ ਆਪਣੇ ਦੋਸਤਾਂ 'ਚ ਗੱਲ ਕਰਨੀ ਹੁੰਦੀ ਫਿਰ ਆਪਣੇ ਸਵਾਲ ਨਾਲ ਗੱਲ ਕਰਦੇ ਨੇ ਉਹੀ ਪਰ ਪੁਰਾਣਾ ਉਹੀ ਪੁਰਾਣੇ ਸਵਾਲ ਬਿਲਕੁਲ ਬਿਲਕੁਲ ਨਹੀਂ ਹੁੰਦਾ ਚਾਹੀਦਾ ਵੀ ਇਹੀ ਹੈ ਨਹੀਂ ਚਾਹੀਦਾ ਵੀ ਇਹੀ ਹੁੰਦਾ ਅਤੇ ਜੇ ਤੁਸੀਂ ਆਪਣੇ ਯਾਰਾਂ ਦੋਸਤਾਂ 'ਚ ਬੈਠ ਕੇ ਆਪਣੀ ਕੁਰਸੀ ਦਿਖਾਓਗੇ ਫਿਰ ਤਾਂ ਯਾਰ ਦੋਸਤ ਕਹਿਣਗੇ ਚੰਗਾ ਵੀ ਆਪਾਂ ਫਿਰ ਹੀ ਮਿਲਾਂਗੇ ਕਦੇ ਮਤਲਬ ਅੱਜ ਵੀ ਜਿਹੜੇ ਵੀ ਲੋਕ ਆਉਂਦੇ ਹੋਣਗੇ ਤੁਹਾਡੇ ਨਾਲ ਬਹਿ ਕੇ ਪੂਰਾ ਮਜ਼ਾ ਕਰਦੇ ਹੋਣਗੇ ਕਿਉਂਕਿ ਪੁਰਾਣੀਆਂ ਗੱਲਾਂ ਬਹੁਤ ਯਾਦਗਾਰ ਰਹਿੰਦੀਆਂ ਨਹੀਂ ਤਾਂ ਠੀਕ ਹੈ ਦੇਖੋ ਲਾਈਫ ਦੇ ਵਿੱਚ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖਦੇ ਹੋ ਉਹ ਭੁੱਲਦੀਆਂ ਨਹੀਂ ਹੁੰਦੀਆਂ ਕੁਝ ਐਸੀਆਂ ਗੱਲਾਂ ਕਈ ਹੁੰਦੀਆਂ ਨੇ ਪਰ ਉਹ ਉਹਨਾਂ ਲੋਕਾਂ ਨਾਲ ਹੀ ਕੀਤੀਆਂ ਜਾਂਦੀਆਂ ਹੁੰਦੀਆਂ ਨੇ ਜਿਹੜੇ ਲੋਕ ਤੁਹਾਡੇ ਬਹੁਤ ਨਜ਼ਦੀਕ ਹੋਣ ਜਿਹਨਾਂ ਨਾਲ ਤੁਹਾਡਾ ਕੋਈ ਖਾਸ ਰਿਸ਼ਤਾ ਹੋਵੇ ਤੁਸੀਂ ਤੁਰੇ ਜਾਂਦੇ ਬੰਦੇ ਨੂੰ ਕੋਈ ਜੋਕ ਨਹੀਂ ਸੁਣਾ ਸਕਦੇ ਜੇ ਤੁਸੀਂ ਕਹੋ ਨਾ ਵੀ ਬੜਾ ਵਧੀਆ ਲਤੀਫਾ ਮੈਨੂੰ ਆਇਆ ਬਈ ਹੁਣ ਮੈਂ ਇਹਨੂੰ ਕਿਵੇਂ ਸੁਣਾਵਾਂ ਕਿੱਧਰ ਯਾਰ ਹੋ ਰਿਹਾ ਮਤਲਬ ਜੀ ਉਹ ਸੁਣ ਕੇ ਕਹੂਗਾ ਕਿ ਫਿਰ ਕੀ ਹੋਇਆ ਉਹ ਇਹੀ ਕਹੂਗਾ ਨਾ ਤੁਸੀਂ ਤਾਂ ਆਪਣੇ ਵੱਲੋਂ ਲਤੀਫਾ ਸੁਣਾਤਾ ਜੋਕ ਸੁਣਾਤਾ ਹੈਂਜੀ ਉਹ ਸੁਣ ਕੇ ਕਹੂਗਾ ਫਿਰ ਕਿਉਂਕਿ ਉਹ ਅਚੰਭੇ 'ਚ ਖੜਾ ਵੀ ਇਹਨੇ ਮੈਨੂੰ ਬੁਲਾਇਆ ਕਿਉਂ ਹੈ ਇਸ ਕਰਕੇ ਕੋਈ ਵੀ ਗੱਲ ਜਿਹੜੀ ਹੈ ਨਾ ਮੌਕੇ ਦੇ ਮੁਤਾਬਕ ਹੋਵੇ ਤਾਂ ਉਹਦਾ ਪ੍ਰਭਾਵ ਵੀ ਪੈਂਦਾ ਉਹ ਚੰਗੀ ਵੀ ਲੱਗਦੀ ਹੈ ਉਹਨੂੰ ਲੋਕ ਪਸੰਦ ਵੀ ਕਰਦੇ ਨੇ ਤੁਹਾਨੂੰ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੰਮ ਕਰਨਾ ਔਖਾ ਲੱਗਿਆ ਕਿ ਸਿਆਸਤ ਦੇ ਵਿੱਚ ਕੰਮ ਕਰਨਾ ਕਿਹੜੀ ਚੀਜ਼ ਔਖੀ ਹੈ ਦੇਖੋ ਮੈਂ ਤੁਹਾਨੂੰ ਗੱਲ ਦੱਸਦਾ ਕੰਮ ਤਾਂ ਦੁਨੀਆ 'ਚ ਸਾਰੇ ਹੀ ਔਖੇ ਹੁੰਦੇ ਨੇ ਪਰ ਜੇ ਕਰਨ ਦਾ ਇਰਾਦਾ ਹੋਵੇ ਕੋਈ ਕੰਮ ਔਖਾ ਨਹੀਂ ਹੈ ਜੀ ਉਹ ਕ੍ਰੀਏਟਿਵ ਕੰਮ ਹੈ ਮਿਊਜ਼ਿਕ ਜੀ ਹੈ ਜੀ ਗੀਤ ਸਿਲੈਕਸ਼ਨ ਕੰਪੋਜੀਸ਼ਨ ਉਸ ਤੋਂ ਮਗਰੋਂ ਰਿਹਰਸਲ ਫਿਰ ਰਿਕਾਰਡਿੰਗ ਉਹ ਇਹ ਸੋਚ ਕੇ ਕਰੀ ਲਈ ਹੈ ਵੀ ਇਹ ਲੋਕਾਂ ਨੂੰ ਪਸੰਦ ਆਊਗਾ ਕਿ ਨਹੀਂ ਆਊਗਾ ਹਰ ਕਲਾਕਾਰ ਦਾ ਕੰਪੀਟੀਸ਼ਨ ਕਿਸੇ ਦੂਜੇ ਕਲਾਕਾਰ ਨਾਲ ਨਹੀਂ ਹੁੰਦਾ ਉਹਦਾ ਕੰਪੀਟੀਸ਼ਨ ਆਪਣੇ ਨਾਲ ਹੁੰਦਾ ਕਿਉਂਕਿ ਤੁਹਾਡਾ ਗੀਤ ਸੁਣ ਕੇ ਜਿਹੜਾ ਗੀਤ ਤੁਸੀਂ ਦੂਜਾ ਦੇਣਾ ਹੈ ਅਗਲਾ ਲੋਕਾਂ ਨੇ ਫੈਸਲਾ ਕਰਨਾ ਯਾਰ ਪਹਿਲੇ ਵਰਗਾ ਨਹੀਂ ਹੈ ਮਤਲਬ ਇਹਦਾ ਇਟ ਮੀਨਸ
ਤੁਹਾਡਾ ਕੰਪੀਟੀਸ਼ਨ ਤੁਹਾਡੇ ਨਾਲ ਹੋ ਗਿਆ, ਕਿਸੇ ਹੋਰ ਨਾਲ ਨਹੀਂ ਹੈ। ਕਿਉਂਕਿ ਹੋਰ ਬੰਦਾ ਆਪਣਾ ਕੰਮ ਕਰਦਾ ਹੁਣ ਕਰੀ ਤੋਂ ਮਤਲਬ ਕਹਿਣ ਦਾ ਇਹ ਹੈ। ਦੂਜੀ ਗੱਲ ਰਹੀ ਵੀ ਆਹ ਕੰਮ, ਇਸ ਕੰਮ ਦੀ ਗੱਲ ਇਹ ਹੈ, ਮੈਂ ਇਸ ਗੱਲ ਦੇ ਵਿੱਚ ਖੁਸ਼ ਬਹੁਤ ਹਾਂ ਵੀ ਪਰਮਾਤਮਾ ਨੇ ਮੈਨੂੰ ਇਸ ਉਮਰ ਦੇ ਵਿੱਚ ਇੱਕ ਸੇਵਾ ਬਖਸ਼ੀ ਹੈ। ਔਰ ਜੋ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਬਜ਼ੁਰਗ ਕਹਿੰਦੇ ਨੇ ਵੀ ਪਰਮਾਤਮਾ ਸੇਵਾ ਉਹਨੂੰ ਬਖਸ਼ਦਾ ਜਿਹਦੇ ਉੱਤੇ ਬਹੁਤ ਮਿਹਰਬਾਨ ਹੋਵੇ, ਬੜਾ ਦਿਆਲ ਹੋਵੇ। ਕਿਉਂਕਿ ਸੇਵਾ ਨਾਲ ਹੀ ਮੇਵਾ ਮਿਲਦਾ, ਮੇਵਾ ਇਸ ਯੁੱਗ 'ਚ ਮਿਲੇ, ਅਗਲੇ ਯੁੱਗ 'ਚ ਮਿਲੇ। ਜਿਹੜੀ ਸਿਆਣੇ ਦੀਆਂ ਗੱਲਾਂ ਨੇ, ਅਗਲੇ ਯੁੱਗ ਤੋਂ ਪਤਾ ਨਹੀਂ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ, ਪਰ ਸਿਆਣੇ ਤਾਂ ਇਹੀ ਕਹਿੰਦੇ ਨੇ ਵੀ ਜੇ ਸੇਵਾ ਕਰੋਗੇ ਨਾ ਤਾਂ ਪਰਮਾਤਮਾ ਜ਼ਰੂਰ ਤੁਹਾਡੇ 'ਤੇ ਨਿਹਾਲ ਹੋਊਗਾ, ਜ਼ਰੂਰ ਤੁਹਾਨੂੰ ਉਹ ਆਪਣੇ ਚਰਨਾਂ 'ਚ ਜਗ੍ਹਾ ਦੇਊਗਾ। ਜਦੋਂ ਅਸੀਂ ਐਸੀ ਤਸਵੀਰ ਦੇਖੀ ਹੈ ਤੁਹਾਡੀ ਐਕਟਰ ਧਰਮਿੰਦਰ ਨਾਲ, ਅਤੇ ਉਹਨਾਂ ਨਾਲ ਵੀ ਹੈ ਤੁਹਾਡਾ ਬਹੁਤ ਰਿਸ਼ਤਾ ਪੁਰਾਣਾ ਅਤੇ ਵਧੀਆ। ਦਰਅਸਲ ਇੱਕ ਫਿਲਮ ਆਈ ਸੀਗੀ ਸਰਪੰਚ, ਉਹਦੇ ਵਿੱਚ ਮੈਂ ਇੱਕ ਗੀਤ ਗਾਇਆ ਸੀ, ਨਹੀਂ ਉਹ ਭੁੱਲਣਾ ਵਿਛੋੜਾ ਤੇਰਾ ਸਾਰੇ ਦੁੱਖ ਭੁੱਲ ਜਾਣਗੇ। ਉਹ ਗੀਤ ਇੰਨਾ ਚੰਗਾ ਸੀਗਾ, ਮੈਨੂੰ ਧਰਮ ਭਾਅ ਜੀ ਦੇ ਧਰਮਿੰਦਰ ਦੇ ਭਰਾ ਅਜੀਤ ਹੋਣੀ ਸੀਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਗੱਲ ਇਹ ਆ, ਇੱਕ ਵਰਿੰਦਰ ਜਿਹੜਾ ਫਿਲਮ ਦਾ ਪ੍ਰੋਡਿਊਸਰ ਡਾਇਰੈਕਟਰ ਅਤੇ ਹੀਰੋ ਸੀਗਾ, ਕਹਿੰਦਾ ਸਦੀਕ ਜੀ ਤੁਹਾਡੇ ਮੂੰਹ 'ਤੇ ਤਾਰੀਫ ਨਹੀਂ ਹੈ, ਫਿਲਮ ਜਿਹੜੀ ਚੱਲੀ ਹੈ ਨਾ 40% ਸਾਡੇ ਮਿਹਨਤ ਨਾਲ ਚੱਲੀ ਆ, 60% ਤੁਹਾਡੇ ਗੀਤ 'ਤੇ ਚੱਲੀ ਆ। ਮਤਲਬ ਇਹ ਮਤਲਬ ਮੈਨੂੰ ਉਹਨਾਂ ਦੀ ਉਹ ਸੀ ਗਿਫਟ ਕਹਿ ਲਓ, ਤਾਰੀਫ ਕਹਿ ਲਓ, ਬਹੁਤ ਬੜੀ ਗੱਲ ਸੀ ਇਹ। ਪ੍ਰੋਡਿਊਸਰ ਡਾਇਰੈਕਟਰ ਹੀਰੋ ਜਿਹੜਾ ਆਪਣੇ ਤੌਰ 'ਤੇ ਇਹ ਗੱਲ ਕਹੇ ਆਪਣੇ ਮੂੰਹੋਂ ਵੀ 40% ਸਾਡੀ ਮਿਹਨਤ ਸੀਗੀ, 60% ਤੁਹਾਡਾ ਤਾਂ ਗੀਤ ਸੀਗਾ, ਅਤੇ ਇਹਦੇ ਵਾਸਤੇ ਮੈਂ ਸਮਝਦਾ ਵੀ ਮੇਰੀ ਬੜੀ ਬਹੁਤ ਵੱਡੀ ਅਚੀਵਮੈਂਟ ਸੀਗੀ। ਤੋ ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਉਦੋਂ ਕਿਉਂਕਿ ਧਰਮਿੰਦਰ ਦਾ ਉਹ ਭੂਆ ਦਾ ਲੜਕਾ ਸੀ ਵਰਿੰਦਰ, ਹਾਂ ਉਦੋਂ ਧਰਮਿੰਦਰ ਭਾਅ ਜੀ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀ। ਅੱਜ ਵੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ? ਨਹੀਂ, ਹੁਣ ਤਾਂ ਮੈਂ ਤਾਂ ਇੱਧਰ ਬਿਜ਼ੀ ਹੋ ਗਿਆ। ਹਾਂਜੀ ਅਤੇ ਉਹ ਪਰ ਤੁਹਾਨੂੰ ਇਸ ਰਾਜਨੀਤੀ ਦੇ ਵਿੱਚ ਪੁਰਾਣੇ ਦੋਸਤ ਜਿਵੇਂ ਕੰਮ ਕਰ ਮਤਲਬ ਗੱਲ ਕੀ ਜਾਂ ਸੀਐਮ ਭਗਵੰਤ ਮਾਨ ਜ਼ਰੂਰ ਮਿਲ ਗਏ ਨੇ, ਹੈ ਨਾ? ਮੈਡਮ ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਦਾ, ਇੱਕ ਤਾਂ ਇਹਨਾਂ ਲੋਕਾਂ ਦੀ ਯਾਦਦਾਸ਼ਤ ਬਹੁਤ ਹੁੰਦੀ ਆ। ਸਾਡੇ ਇੱਕ ਪ੍ਰੋਗਰਾਮ 'ਤੇ ਰਾਜ ਬੱਬਰ ਜੀ ਆਏ ਜੀ, ਰਾਜ ਬੱਬਰ ਜੀ ਆਏ ਅਤੇ ਮੈਂ ਆਪਣੇ ਆਪ ਮੈਂ ਕਦੇ ਕਿਸੇ ਨੂੰ ਕਿਹਾ ਤੂੰ ਮੈਨੂੰ ਪਛਾਣਦਾ, ਮੈਂ ਮਿਲ ਗਿਆ ਮਖਜੀ, ਮੇਰਾ ਨਾਮ ਮੁਹੰਮਦ ਸਦੀਕ ਜੀ, ਤੁਹਾਨੂੰ ਕੌਣ ਨਹੀਂ ਜਾਣਦਾ। ਮੈਂ ਬਹੁਤ ਹੈਰਾਨ ਹੋਇਆ, ਅਸੀਂ ਕਦੇ ਨਹੀਂ ਸੀ ਮਿਲੇ, ਪਰ ਉਹਨੇ ਮੈਨੂੰ ਸਦੀਕ ਜੀ ਕੌਣ ਨਹੀਂ ਜਾਣਦਾ, ਤੁਹਾਨੂੰ ਇਹ ਕਹਿ ਕੇ ਨਾ ਮੇਰਾ ਹੌਸਲਾ ਵੀ ਵਧਾ ਦਿੱਤਾ, ਹੈ ਜੀ, ਔਰ ਮੈਨੂੰ ਚੰਗਾ ਵੀ ਲੱਗਿਆ ਵੀ ਰਾਜ ਬੱਬਰ ਐਡਾ ਵੱਡਾ ਆਰਟਿਸਟ ਹੈ, ਹੈ ਜੀ, ਰਾਜ ਬੱਬਰ ਰਾਜ ਸਭਾ ਦਾ ਮੈਂਬਰ ਹੈ, ਉਹ ਮੈਨੂੰ ਕਹਿ ਰਿਹਾ ਵੀ ਤੁਹਾਨੂੰ ਕੌਣ ਨਹੀਂ ਜਾਣਦਾ। ਤੋ ਇਹੀਆਂ ਕਈ ਗੱਲਾਂ ਹੁੰਦੀਆਂ, ਯਾਦਦਾਸ਼ਤ ਹੁੰਦੀ ਆ। ਮੈਨੂੰ ਕਈ ਐਕਟਰ ਮਿਲੇ ਨੇ ਹੈ ਜਿਹਨਾਂ ਨੂੰ ਮਿਲ ਕੇ ਮੈਂ ਆਪਣੇ ਆਪ ਹੀ ਕਹਿ ਦਿੰਦਾ ਜੀ ਮੇਰਾ ਨਾਮ ਮੁਹੰਮਦ ਸਦੀਕ ਹੈ। ਮਿਲੇ ਨਾ ਹੁਣ ਸ਼ਤਰੂਗਨ ਜੀ ਸਾਡੇ ਹੁਣ ਪਾਰਲੀਮੈਂਟ ਦੇ ਦੁਬਾਰਾ ਹੁਣ ਮੈਂਬਰ ਬਣੇ ਨੇ, ਮੈਂ ਜਦੋਂ ਪਹਿਲਾਂ ਗਿਆ ਉਹਨਾਂ ਕੋਲ, ਮੈਂ ਕਿਹਾ ਨਮਸਕਾਰ ਜੀ, ਨਮਸਕਾਰ ਜੀ, ਮੈਂ ਕਿਹਾ ਸਰ ਆਪਾਂ ਨੇ ਇੱਕ ਫਿਲਮ 'ਚ ਇਕੱਠਾ ਕੰਮ ਕੀਤਾ, ਉਹ ਮੈਨੂੰ ਯਾਦ ਆ ਗਿਆ ਪੁੱਤ ਚੱਟਣ 'ਚ, ਮੈਂ ਕਿਹਾ ਜੀ ਹਾਂ, ਅੱਛਾ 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 ਅੱਛਾ, ਮੈਂ ਕਿਹਾ ਜੀ ਤੁਸੀਂ ਮੈਨੂੰ ਬੜਾ ਮਾਰਿਆ ਕਹਿੰਦੇ ਹੋ ਮੈਨੂੰ, ਮਤਲਬ ਯਾਦਾਸ਼ਤ ਇਹਨਾਂ ਦੀ ਬਹੁਤ ਬੜੀ ਹੁੰਦੀ ਆ। ਅੱਛਾ ਅੱਛਾ ਲੱਗਦਾ ਹੈ ਕੋਈ ਬੰਦਾ ਤੁਹਾਨੂੰ ਦੇਖ ਕੇ ਪਛਾਣ ਜਾਵੇ। ਅਤੇ ਇੱਕ ਲਾਸਟ ਵਾਰ ਜਿਹੜਾ ਤੁਸੀਂ ਸੀਐਮ ਭਗਵੰਤ ਮਾਨ ਜਦੋਂ ਗੱਲਬਾਤ ਕਰਦੇ ਹੋ ਪਰਸਨਲ ਲਾਈਫ ਦੇ ਵਿੱਚ, ਪੁਰਾਣੀਆਂ ਯਾਦਾਂ ਤੁਸੀਂ ਦੁਬਾਰਾ ਯਾਦ ਕਰਦੇ ਹੋ ਕਿ ਕਿਸ ਤਰ੍ਹਾਂ ਜੋ ਤੁਸੀਂ ਗਾਣਾ ਗਾ ਕੇ ਹਟਦੇ ਸੀ ਫਿਰ ਉਹ ਆਉਂਦੇ ਸੀਗੇ, ਹੁੰਦੀਆਂ ਯਾਦਾਂ ਪੁਰਾਣੀਆਂ? ਬਿਲਕੁਲ ਬਿਲਕੁਲ, ਕਈ ਵਾਰੀ ਗੱਲਾਂ ਪੁਰਾਣੀਆਂ ਚੱਲ ਪੈਂਦੀਆਂ ਨੇ, ਫਲਾਣੀ ਜਗ੍ਹਾ ਕੀ ਹੋਇਆ ਸੀਗਾ, ਫਲਾਣੀ ਜਗ੍ਹਾ ਕੀ ਹੋਇਆ ਸੀ, ਅਸੀਂ ਗੱਡੀ 'ਚ ਬੈਠੇ ਗੱਡੀ ਦਾ ਗੇਅਰ ਅੜ ਗਿਆ, ਉਹ ਮੇਰਾ ਡਰਾਈਵਰ ਸੀਗਾ ਜਿਹੜਾ ਨਾ ਸੀਗਾ ਤਾਂ ਚੰਗਾ ਵਿਚਾਰਾ ਬਹੁਤ ਅੱਛਾ, ਹਾਂਜੀ, ਪਰ ਮੈਂ ਕਿਹਾ ਵੀ ਹੁਣ ਇਹ ਘਬਰਾ ਗਿਆ, ਜਦੋਂ ਘਬਰਾ ਅਸੀਂ ਜਾਣਾ ਸੀ ਚੰਡੀਗੜ੍ਹ ਤੋਂ ਫਰੀਦਕੋਟ, ਮੈਂ ਕਿਹਾ ਉਹ ਤੋਂ ਪਰੇ ਹਟ ਜਾ ਭਾਈ ਮੈਂ ਗੱਡੀ ਚਲਾਉਣਾ, ਉਹ ਮੈਂ ਤੀਜੇ ਗੇਅਰ 'ਚ ਗੱਡੀ, ਹਾਂਜੀ, ਗੱਡੀ ਗਰਮ ਨਵਾਂ ਹੋਵੇ, ਗੱਡੀ ਠੀਕ ਹੋਵੇ, ਮੈਂ ਇਸ ਤਰੀਕੇ ਨਾਲ ਉਹਨੂੰ ਲੈ ਗਿਆ। ਜਦੋਂ ਮਿਲਦੇ ਨਾ ਤਾਂ ਭਗਵੰਤ ਹੁਣੀ ਇਹ ਜ਼ਰੂਰ ਗੱਲ ਕਰਦੇ ਨੇ, ਮੈਨੂੰ 77 ਨੰਬਰ ਵੈਨ ਯਾਦ ਹੈ, ਮੈਨੂੰ ਗੱਡੀ ਦਾ ਜਦੋਂ ਗੇਅਰ ਅੜ ਗਿਆ ਸੀਗਾ ਤਾਂ ਤੁਸੀਂ ਲੈ ਕੇ ਗਿਆ ਸੀ, ਮੈਨੂੰ ਉਹ ਵੀ ਯਾਦ ਹੈ, ਗੱਡੀ ਦਾ ਜਿਹੜਾ ਡਰਾਈਵਰ ਸੀ ਉਹਦਾ ਨਾਮ ਗੁਰਨਾਮ ਹੈ, ਮਤਲਬ ਕਈ ਗੱਲਾਂ ਬਹੁਤ, ਚਲੋ ਹਾਸੇ ਦੀਆਂ ਗੱਲਾਂ ਹੁੰਦੀਆਂ ਨੇ, ਪੁਰਾਣੀਆਂ ਯਾਦ ਰਹਿ ਜਾਂਦੀਆਂ ਨੇ ਜੀ। ਅਤੇ ਅੱਜ ਦੇ ਲੋਕ ਜੋ ਤੁਹਾਨੂੰ ਪਿਆਰ ਕਰਦੇ ਨੇ, ਬੱਚੇ ਬੱਚੇ ਵੀ ਤੁਹਾਨੂੰ ਯਾਦ ਕਰਦੇ ਨੇ, ਅਤੇ ਕਿੱਦਾਂ ਦਾ ਮਹਿਸੂਸ ਹੁੰਦਾ? ਬੜਾ ਅੱਛਾ ਲੱਗਦਾ, ਖਾਸ ਤੌਰ 'ਤੇ ਜਦੋਂ ਟੀਨੇਜਰ ਕਹਿੰਦੇ ਨੇ ਨਾ ਅੰਕਲ ਅਸੀਂ ਤੁਹਾਡਾ ਗਾਣਾ ਸੁਣਿਆ ਬੜਾ ਚੰਗਾ ਲੱਗਿਆ, ਫਿਰ ਮੈਨੂੰ ਇਹ ਹੁੰਦਾ ਵੀ ਚਲੋ ਸ਼ੁਕਰ ਹੈ ਮਾਲਕ ਦਾ ਪੰਜਾਬੀ ਮਾਂ ਬੋਲੀ ਨੂੰ ਜਿਹੜੇ ਨਵੇਂ ਬੱਚੇ ਸਮਝਣ ਲੱਗੇ ਨੇ, ਕਿਉਂਕਿ ਬੱਚੇ ਕੌਨਵੈਂਟਾਂ 'ਚ ਪੜ੍ਹਦੇ ਨੇ,
ਬੱਚੇ ਬਾਹਰ ਜਾਂਦੇ ਨੇ, ਅੰਦਰ ਆਉਂਦੇ ਨੇ, ਹੈ ਜੀ। ਅਤੇ ਕਈ ਵਾਰੀ ਸੋਚੀਦਾ ਵੀ ਸਾਡੀ ਬੋਲੀ ਕਿਤੇ ਹੌਲੀ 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 ਇਹਨੂੰ ਢਾਹ ਨਾ ਲੱਗ ਜਾਵੇ, ਕਿਉਂਕਿ ਅਮੀਰਾਂ ਦੇ ਬੱਚੇ, ਅਫਸਰਾਂ ਦੇ ਬੱਚੇ, ਪੈਸੇ ਵਾਲਿਆਂ ਦੇ ਬੱਚੇ ਸਾਰੇ ਆਪਣੇ ਕਾਨਵੈਂਟ ਸਕੂਲਾਂ 'ਚ ਪੜ੍ਹ ਕੇ ਨਾ, ਉੱਥੇ ਹਿੰਦੀ ਬੋਲੀ ਜਾਂਦੀ ਹੈ, ਅੰਗਰੇਜ਼ੀ ਬੋਲੀ ਜਾਂਦੀ ਹੈ। ਫਿਰ ਸੋਚੀਦਾ ਵੀ ਸਾਡੀ ਬੋਲੀ ਨੂੰ ਢਾਹ ਨਾ ਲੱਗ ਜਾਵੇ, ਪਰ ਜਦੋਂ ਕਹਿੰਦੇ ਨੇ ਤੁਹਾਡੇ ਗੀਤ ਸਾਨੂੰ ਬੜਾ ਪਸੰਦ ਹੈ, ਫਿਰ ਮੈਨੂੰ ਖੁਸ਼ੀ ਹੁੰਦੀ ਹੈ ਵੀ ਚਲੋ ਇਹ ਜਿਹੜੇ ਬੱਚੇ ਨੇ ਜੇ ਅੱਜ ਤੋਂ 30-40 ਸਾਲ ਪਹਿਲਾਂ ਗੀਤ ਰਿਕਾਰਡ ਹੋਏ ਨੂੰ ਜੇ ਪਸੰਦ ਕਰਦੇ ਨੇ, ਇਹਦਾ ਮਤਲਬ ਹੈ ਇਹ ਪੰਜਾਬੀ ਨੂੰ ਸੰਭਾਲੀ ਬੈਠੇ ਨੇ। ਅਤੇ ਸਰ ਜੋ ਤੁਸੀਂ ਅਖਾੜਾ 'ਚ ਲਗਾਉਂਦੇ ਸੀ, ਗਾਣਾ ਗਾਉਂਦੇ ਸੀ, ਕੋਈ ਇਹੋ ਜਿਹਾ ਕੋਈ ਉੱਠ ਕੇ ਬੋਲ ਦਿੰਦਾ ਹੁੰਦਾ, ਉਹ ਚੀਜ਼ ਹਮੇਸ਼ਾ ਯਾਦ ਰਹਿੰਦੀ ਕਿ ਇੱਕ ਬੰਦਾ ਮੈਨੂੰ ਇਹੋ ਜਿਹਾ ਟੱਕਰਿਆ ਸੀਗਾ, ਉਹੋ ਜਿਹਾ ਕੋਈ ਤੁਹਾਨੂੰ ਯਾਦ ਹੈ ਕਿੱਸਾ? ਨਹੀਂ, ਮੈਂ ਕਈ ਵਾਰੀ ਪਤਾ ਕੀ ਹੁੰਦਾ ਜੀ, ਤਾਂ ਆਮ ਤੌਰ 'ਤੇ ਅਖਾੜੇ ਵਿੱਚ ਉਹ ਬੰਦਾ ਬੋਲੂਗਾ ਜਿਹਨੇ ਬਾਅਦ 'ਚ ਲੋਕਾਂ ਨੂੰ ਇਹ ਦੱਸਣਾ ਹੁੰਦਾ, ਦੇਖਿਆ ਮੈਂ ਫਿਰ ਉਹਨੂੰ ਲੋਕ ਟੋਕਿਆ ਸੀਗਾ, ਮੈਂ ਉਹਨੂੰ ਐਂ ਗਿਆ, ਉਹ ਹੁੰਦਾ। ਔਰ ਉਹ ਲੋਕ ਹਰ ਇੱਕ ਪਿੰਡ 'ਚ ਇੱਕ ਅੱਧਾ ਹੁੰਦਾ ਜ਼ਰੂਰ ਹੈ, ਲੇਕਿਨ ਉਹ ਇਵੇਂ ਹੁੰਦੇ ਨੇ, ਉਹਨਾਂ ਨੂੰ ਪਿੰਡ ਵਾਲੇ ਵੀ ਲੋਕ ਸਮਝਦੇ ਹੁੰਦੇ ਨੇ ਵੀ ਇਹਨੇ ਗੱਲ ਹੀ ਕਰਨੀ ਸੀ, ਕਰਦੀ ਹੈ ਹੁਣ। ਮੈਨੂੰ ਕਦੇ ਟੱਕਰੇ ਸੀ ਇੱਕ ਵਾਰੀ, ਇੱਕ ਬਜ਼ੁਰਗ ਕਹਿੰਦਾ ਕਹਿੰਦਾ ਦੇਖੀ ਬਈ ਗਵੰਤਰੀ, ਆਮ ਤੌਰ 'ਤੇ ਪਿੰਡਾਂ 'ਚ ਗਵੰਤਰੀ ਕਹਿੰਦੇ ਨੇ, ਗਵੰਤਰੀ ਕੁੜੀਆਂ ਬੁੜੀਆਂ ਬੈਠੀਆਂ ਨੇ ਬਲੇਰਿਆਂ 'ਤੇ, ਕੋਈ ਗੰਦਾ ਗੀਤ ਲਗਾ ਦੀ। ਮੈਂ ਕਿਹਾ ਬਜ਼ੁਰਗਾ ਮੰਜੇ 'ਤੇ ਬੈਠ ਕੇ ਰੋਟੀ ਖਾਂਦੇ, ਜਿੰਨੀਆਂ ਗਾਣਾ ਤੂੰ ਕੁੱਤਿਆਂ ਨੂੰ ਕੱਟੇ ਬੱਚਿਆਂ ਨੂੰ ਕੱਢ ਦਿੰਦਾ ਆਪਣੀਆਂ ਧੀਆਂ ਨੂੰ ਉਹਦੇ ਸਾਹਮਣੇ, ਇਹੋ ਜਿਹੇ ਗੀਤ ਨਾ ਕਦੇ ਗਾਇਆ ਨਾ ਕਦੇ ਇਹੋ ਜਿਹੇ ਗੀਤ ਕਿਸੇ ਨੇ ਲਿਖਿਆ। ਲੋਕ ਹੱਸ ਪਏ ਅਤੇ ਉਹ ਚੁੱਪ ਕਰਕੇ ਬਹਿ ਗਿਆ। ਹੁੰਦਾ ਵੀ ਇਹੀ ਹੈ, ਅਸੀਂ ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਕੁੱਤੇ ਨੂੰ ਗਾਲਾਂ ਕੱਢੀ ਜਾਂਦੇ ਹਾਂ, ਇਹ ਵੀ ਨਹੀਂ ਦੇਖਦੇ ਵੀ ਸਾਡੇ ਆਲੇ ਦੁਆਲੇ ਬੱਚੀ ਬੈਠੀ ਹੈ, ਬੱਚਾ ਬੈਠੇ ਹੋਏ, ਨੂੰਹ ਬੈਠੀ ਹੈ, ਧੀ ਬੈਠੀ ਹੈ, ਹਾਂਜੀ। ਅਤੇ ਉਹੀ ਬੰਦਾ ਉੱਠ ਕੇ ਕਹੇ ਕੋਈ ਗੰਦਾ ਗੀਤ ਨਾ ਗਾਈ, ਮੈਂ ਗੰਦੇ ਗੀਤ ਗਾਉਣ ਥੋੜ੍ਹੀ ਆਇਆ, ਲੋਕਾਂ ਤੋਂ ਮਾਰ ਥੋੜ੍ਹੀ ਖਾਣੀ ਹੈ। ਸਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਓਕੇ ਜੀ, ਇਹੀ ਚਾਹੁੰਦੇ ਸੀ ਕਿ ਟਾਈਮ ਇੱਕ ਵਾਰ ਤੁਹਾਡੇ ਨਾਲ ਇੱਕ ਇੰਟਰਵਿਊ ਹੋ ਜਾਏ, ਗੱਲਾਂ ਬਾਤਾਂ ਹੋ ਜਾਣ, ਕਿਉਂਕਿ ਤੁਹਾਡੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ। ਤੁਸੀਂ ਕਹੀ ਜਾਂਦੇ ਵਧੀਆ, ਮੈਂ ਆਪਣੇ ਵੱਲੋਂ ਤਾਂ ਕੋਈ ਬਹੁਤ ਵਧੀਆ ਕੀਤੀਆਂ ਨਹੀਂ ਹੈਗੀਆਂ, ਰੁਟੀਨ ਦੀਆਂ ਗੱਲਾਂ ਕੀਤੀਆਂ ਨੇ। ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਵੀ ਰਾਜ ਬਾਬਰ ਵਾਂਗੂ ਵੀ ਬੜੀ ਹੌਸਲਾ ਅਫਜ਼ਾਈ ਕੀਤੀ ਹੈ, ਜੇ ਉਹਨਾਂ ਨੇ ਕਿਹਾ ਯਾਰ ਤੁਹਾਨੂੰ ਕੋਈ ਨਹੀਂ ਜਾਣ, ਕੌਣ ਨਹੀਂ ਜਾਣਦਾ, ਤੁਸੀਂ ਇਹ ਕਹਿ ਕੇ ਤੁਹਾਡੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ ਨੇ, ਮੈਂ ਹੁਣ ਕੋਸ਼ਿਸ਼ ਕਰੂੰਗਾ ਵਧੀਆ ਕਰਨ ਦੀ। ਜਿਉਂਦੇ ਰਹੋ, ਕੋਈ ਗੱਲ ਨਹੀਂ, ਤੁਸੀਂ ਇੰਟਰਵਿਊ ਲੈਂਦੇ ਰਹੋ, ਅਸੀਂ ਸੇਵਾ ਕਰਦੇ ਰਹੀਏ, ਕਾਫੀ ਹੈ। ਤਾਂ ਹੀ ਅਸੀਂ ਗੱਲਬਾਤ ਕੀਤੀ ਜਿਹਨੂੰ ਤੁਸੀਂ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਬਹੁਤ ਜ਼ਿਆਦਾ ਵੀਡੀਓਜ਼ ਨੂੰ ਇਹਨਾਂ ਦੀ ਪਸੰਦ ਕਰਦੇ ਹੋ, ਪਰ ਸੇਵਾ ਵੀ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਨਿਭਾਈ ਜਾਂਦੀ ਹੈ, ਤਾਂ ਅਜਿਹੀ ਵੀਡੀਓਜ਼ ਹੋਰ ਦੇਖਣ ਲਈ ਦੇਖਦੇ ਰਹੋ ਲੁਧਿਆਣਾ ਟਾਈਮਸ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।